आसा महला पंजवा ना ओह मरता ना हम डरिया। किसे ने तर्क मार के कहा कि महाराज में ए दे मरी पई आए परमेश्वर भी मर जूगा भगता नू फिर वियोग पैजू। महाराज कहंदे ओ परमेश्वर नहीं पई मरन वाला इस करके भगता नू कदे वियोग नहीं होना भगत हर वक्त महाराज नाल मिले ही रहेंगे। ना ओह मरता ना हम डरिया ये भाई परमेश्वर मरन च नहीं आउंदा इस करके महाराज जेडे प्यारे भगत संत है उन्हां नू कोई डर नहीं सदा उन्हां दा आनंद बनिया रहिंदा है। ना ओह बिनस है ना हम कड़िया ना कदे नास हुंदा अवस्था जिवें जवानी नास हो गई बुढ़ेपा आ गया इह अवस्था दा नास होणा रू बिनस दा नहीं है ओह पदार्थां दी नहीं आई ते ना सानू कदे कड़िया झरना पवेगा बजना पवेगा। ना ओ निरधन ना हम भूखे परमेश्वर निरधन कंगाल नहीं है इस करके असि कदे भूखे नहीं मरदे सदा आनंद है उसके नाल मिलके। ना उस दुख ना हम कौ दुखे ओ परमेश्वर निर्दुख है साडा भी ओहदा ही स्वरूप चेतन साखी होने करके सानू भी कोई दुख नहीं किसी प्रकार दा। अगर ना कोई मारन वाला और कोई मारन वाला संसार च नहीं है भाई अगर स्थान विच जियो हमारा जियो देनहारा वो सदा जिंदा है परमेश्वर साडे तई जिंदगी देने वाला आपकी चेतन स्वरूप सिमरन रूप जिंदगी देने वाला सदा जिंदा है परमेश्वर जिंदा रे आशीष रहाओ। ना उस बंधन ना हम बाधे उस परमेश्वर नु भी बंधन नहीं किसी प्रकार दे जमन मरन दे ते असीं भी ओहदा सिमरन करके किसी बंधन च नहीं पैंदे ओहदा स्वरूप ही हो गए हां। ना उस धंधा ना हम धादे ते सानू ओनू भी कोई धंधा नहीं सदा अलेप है ਅਸੀਂ ਵੀ ਕਿਸੇ ਧੰਦੇ ਚ ਨਹੀਂ ਜੁੜਦੇ ਸੰਗ ਹਾਂ ਨਾ ਉਹਦਾ ਸਰੂਪ ਹੋਣੇ ਕਰਕੇ ਸਾਖੀ ਰੂਪ ਹੋਣੇ ਤੇ ਨਾ ਉਸ ਮੈਲ ਨਾ ਹਮ ਕਹੋ ਮੈਲਾ ਉਹਨੂੰ ਵੀ ਪਾਪਾਂ ਦੀ ਮੈਲ ਨਹੀਂ ਸਾਡੇ ਤਾਂ ਵੀ ਕਿਸੇ ਪ੍ਰਕਾਰ ਦਾ ਮਨ ਨਿਖਿਤ ਕਰਮ ਦੀ ਕੁਸੰਗਤ ਕਰਕੇ ਮੈਲਾ ਨਹੀਂ ਹੈ ਉਸ ਆਨੰਦ ਤਾਂ ਹਮ ਸਭ ਕੇਲਾ ਉਹ ਪਰਮੇਸ਼ੁਰ ਆਨੰਦ ਰੂਪ ਹੈ ਆਨੰਦ ਸਰੂਪ ਉਹ ਤਾਂ ਸਾਨੂੰ ਵੀ ਸਦਾ ਆਨੰਦ ਹੀ ਬਣਿਆ ਰਹਿੰਦਾ ਕੇਲ ਆਨੰਦ ਬਣਿਆ ਰਹਿੰਦਾ ਹੈ। ਨਾ ਉਸ ਸੋਚ ਨਾ ਹਮਕਾ ਸੋਚਾ ਉਸ ਨੂੰ ਵੀ ਕੋਈ ਸੋਚ ਫਿਕਰ ਚਿੰਤਾ ਨਹੀਂ ਤੇ ਨਾ ਸਾਨੂੰ ਵੀ ਕੋਈ ਸੋਚ ਫਿਕਰ ਨਹੀਂ ਹੈ। ਨਾ ਉਸ ਲੇਪ ਨਾ ਹਮਕਾ ਪੋਚਾ ਉਹਨੂੰ ਵੀ ਕਿਸੇ ਪ੍ਰਕਾਰ ਦੀ ਪਾਪ ਉਨਕਾ ਉਸ ਲੇਪ ਨਾ ਲਾਗੇ ਲਪਾਇਮਾਨ ਵੀ ਨਹੀਂ ਸਾਨੂੰ ਵੀ ਕਿਸੇ ਪ੍ਰਕਾਰ ਦਾ ਪੋਚਿਆ ਨਿਊਨਤਾ ਹੀ ਨਹੀਂ ਹੈ। ਨਾ ਉਸ ਭੁੱਖ ਨਾ ਹਮ ਕਉ ਤ੍ਰਿਸ਼ਨਾ ਉਸ ਵਾਹਿਗੁਰੂ ਨੂੰ ਵੀ ਕਿਸੇ ਪਦਾਰਥ ਦੀ ਭੁੱਖ ਨਹੀਂ ਸਾਨੂੰ ਵੀ ਉਹਦੇ ਪਿਆਰ ਜੁੜਿਆਂ ਨੂੰ ਕਿਸੇ ਪ੍ਰਕਾਰ ਦੀ ਰਸਾਂ ਕਸੇ ਤ੍ਰਿਸ਼ਨਾ ਨਹੀਂ ਫੁਰਦੀ ਹੈ। ਜਾਂ ਉਹ ਨਿਰਮਲ ਤਾਂ ਹਮ ਜਚਨਾ ਜਦੋਂ ਉਹ ਨਿਰਮਲ ਸਰੂਪ ਹੈ ਉਜਲ ਸਰੂਪ ਹੈ ਖਾਲਸ ਰੂਪ ਹੈ ਤਾਂ ਅਸੀਂ ਵੀ ਜਚਨਾ ਹਾਰਨਾ ਕੀਤਾ ਉਹਦਾ ਰੂਪ ਹੀ ਹਾਂ ਅਸੀਂ ਵੀ ਇਹ ਜਾਚਣਾ ਕੀਤਾ ਹੈ ਅਸੀਂ ਉਸ ਨੂੰ ਹਾੜਨਾ ਕੀਤਾ ਮਾਪਣਾ ਕੀਤਾ ਉਹਦਾ ਰੂਪ ਹੀ ਹੈ ਅਸੀਂ ਉਸ ਦੇ ਢੰਗ ਸਰੂਪ ਦੇ ਚਿੰਤਨ ਵਿੱਚ ਮਿਲੇ ਹੋਏ ਉਹਦੇ ਸਰੂਪ ਹੀ ਹੈ ਜਾਚੇ ਹੋਏ ਹਾੜੇ ਹੋਏ ਹਾਂ ਹਮ ਕਿਸ ਨਾ ਹੀ ਇੱਕ ਹੈ ਉਹੀ ਹੁਣ ਇੱਥੇ ਆਪਾਂ ਭਾਵ ਗਵਾ ਕੇ ਉਹਦੇ ਵਿੱਚ ਹੀ ਮਿਲ ਜਾਂਦੇ ਨਦੀਆਂ ਸੰਬੰਧ ਚ ਮਿਲ ਜਾਂਦੀਆਂ ਅਸੀਂ ਤਾਂ ਭਾਈ ਕੁਝ ਵੀ ਨਹੀਂ ਹਾਂ ਇੱਕ ਉਹੀ ਉਹ ਵਾਹਿਗੁਰੂ ਹੈ ਆਗੇ ਪਾਛੇ ਇੱਕੋ ਸੋਈ ਸੰਸਾਰ ਦੇ ਅੱਗੇ ਸਮੇਂ ਚ ਵੀ ਅਗਲੇ ਆਉਣ ਵਾਲੇ ਸਮੇਂ ਚ ਵੀ ਪਿਛਲੇ ਬੀਤੇ ਹੋਏ ਸਮੇਂ ਚ ਵੀ ਇੱਕੋ ਹੀ ਸੋ ਤਿੰਨਾਂ ਕਾਲਾਂ ਚ ਸੀ ਪਰਮੇਸ਼ਵਰ ਨਾਨਕ ਗੁਰ ਕੋਏ ਭ੍ਰਮ ਭੰਗਾ ਨਾਨਕ ਦੇਵ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਸਾਡੇ ਤਾਂ ਹੀ ਸੱਚੇ ਪਾਤਸ਼ਾਹ ਨੇ ਜਿਹੜਾ ਭਰਮ ਸੀ ਭੰਨ ਦਿੱਤਾ ਇਸ ਪ੍ਰਕਾਰ ਗੁਰਾਂ ਨੇ ਸਾਡਾ ਭਰਮ ਖੋ ਦਿੱਤਾ ਇਹ ਜੰਮਣ ਮਰਨ ਦਾ ਡਰ ਭੱਜ ਗਿਆ ਮਿਲ ਹੋਏ ਇੱਕ ਰੰਗਾ ਗੁਰੂ ਸਾਹਿਬ ਜੀ ਨੇ ਜਦੋਂ ਭਰਮ ਗਵਾ ਦਿੱਤਾ ਤੇ ਉਸ ਵੇਲੇ ਸਾਡਾ ਜੰਮਣ ਮਰਨ ਭੱਜ ਗਿਆ ਅਸੀਂ ਤੇ ਉਹ ਇੱਕੋ ਹੀ ਰੂਪ ਹੋ ਗਏ ਰੰਗ ਨਾਲ ਰੂਪ ਦਾ ਇੱਕੋ ਰੂਪ ਮਿਲ ਕੇ ਹੋ ਗਏ ਹਾਂ ਹੁਣ ਆਸਾ ਮਹੱਲਾ ਪੰਜਵਾ ਅਨਕ ਭਾਂਤ ਕਰ ਸੇਵਾ ਕਰੀਏ ਉਹਦੀ ਸਾਨੂੰ ਪ੍ਰਾਪਤੀ ਕਿਵੇਂ ਹੋਵੇ ਸਾਹਿਬ ਕਹਿੰਦੇ ਅਨੇਕਾਂ ਤਰ੍ਹਾਂ ਕਰਕੇ ਭਾਈ ਉਹਦੀ ਸੇਵਾ ਭਗਤੀ ਕਰਨਾ ਕਰੀਏ ਜੀਓ ਪ੍ਰਾਣ ਧਨ ਆਗੈ ਧਰੀਏ ਆਪਣੀ ਜ਼ਿੰਦਗੀ ਆਪਣੇ ਪ੍ਰਾਣ ਸਵਾਸ ਸਵਾਸ ਦੌਲਤ ਆਪਣੀ
ਉਹਦੀ ਆਗਿਆ ਚ ਧਰੀਏ ਚੰਗੇ ਪਾਸੇ ਵਰਤਣਾ ਕਰੀਏ ਪਾਣੀ ਪੱਖਾ ਕਰੋ ਤਜ ਅਵ ਮਹਾਨ ਉਹਦੀ ਸੰਗਤ ਦਾ ਅਹੰਕਾਰ ਛੱਡ ਕੇ ਪਾਣੀ ਧੋਇਆ ਕਰੋ ਪੱਖਾ ਫੇਰਿਆ ਕਰੋ ਇਹ ਮਾਣ ਗਵਾਉਣ ਵਾਸਤੇ ਹੈ ਜੇ ਮਾਣ ਫੁਰਦਾ ਰਹੇ ਤਾਂ ਨਲਕੇ ਥੋੜੇ ਪਾਣੀ ਦਿੰਦੇ ਹੈ ਪੱਖੇ ਬਿਜਲੀਆਂ ਦੇ ਥੋੜੇ ਹੈ ਇਸ ਕਰਕੇ ਮਾਣ ਗਵਾਉਣ ਵਾਸਤੇ ਟਹਿਲ ਹੈ ਸੋ ਪਾਣੀ ਧੋਣਾ ਹੈ ਜਲ ਭਰਿਓ ਸਤਿਗੁਰ ਕੇ ਦੁਆਰੇ ਤਾਂ ਪਾਇਓ ਇਹ ਮਹਿਲ ਹੈ ਪਾਰੇ ਗੁਰੂ ਅਮਰਦਾਸ ਸਾਹਿਬ ਜੀ ਨੂੰ 12 ਸਾਲ ਜਲ ਲੰਗਰ ਦਾ ਭਰਿਆ ਖੰਡੂਰ ਸਾਹਿਬ ਵਿੱਚ ਇਸ ਪ੍ਰਕਾਰ ਪਾਣੀ ਧੋਣੇ ਕਰਕੇ ਭਾਈ ਮੀਹਾ ਜੀ ਨੂੰ ਗੁਰੂ ਸਾਹਿਬ ਜੀ ਨੌਵੇਂ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ ਜਿਹੜੇ ਉਹਦੇ ਸਿਰ ਵਿੱਚ ਕਿਰਮ ਪੈ ਗਈ ਸੀ ਸਾਰਿਆਂ ਨੂੰ ਮਨੁੱਖਾਂ ਦੇ ਕੇ ਉਹਦੇ ਰਾਹੀਂ ਕਲਿਆਣ ਕੀਤੀ ਸੱਚੇ ਪਾਤਸ਼ਾਹ ਨੇ ਪੱਖਾ ਨਵਾਬ ਕਪੂਰ ਸਿੰਘ ਜੀ ਕਰ ਰਹੇ ਸਨ ਸ੍ਰੀ ਅਕਾਲ ਤਖ਼ਤ ਤੇ ਉਸ ਵੇਲੇ ਸਿੰਘਾਂ ਨੇ ਨਵਾਬੀ ਜਿਹੜੀ ਲਾਹੌਰ ਵਾਲੇ ਸੂਬੇ ਨੂੰ ਭੇਜੀ ਸੀ ਉਹ ਕਿਸੇ ਨੇ ਅੰਗੀਕਾਰ ਨਾ ਕੀਤੀ ਕਿ ਖਾਲਸਾ ਗੁਰੂ ਸਾਹਿਬ ਦਾ ਦਿੱਤਾ ਲਵੇਗਾ ਤੁਰਕਾਂ ਦਾ ਦਿੱਤਾ ਨਹੀਂ ਲੈਣਾ ਭਾਈ ਸਵੇਗ ਸਿੰਘ ਨੇ ਕਿਹਾ ਖਾਲਸਾ ਜੀ ਤੁਸੀਂ ਕਿਹੜਾ ਮੰਗਣ ਗਏ ਹੋ ਉਹ ਆਪੇ ਈਨ ਮੰਨ ਕੇ ਤੁਹਾਨੂੰ ਦਿੰਦੇ ਵੀ ਇਹ ਲੈ ਲਓ ਕਪੂਰ ਸਿੰਘ ਵੀ ਨਵਾਬੀ ਸਿੰਘਾਂ ਨੇ ਕਿਹਾ ਵੀ ਅਸੀਂ ਤਾਂ ਨਹੀਂ ਲੈਣੀ ਫਿਰ ਕਹਿਣ ਲੱਗੇ ਚੰਗਾ ਸੇਵਕ ਨੂੰ ਦੇ ਦਿਓ ਉਸ ਵੇਲੇ ਭਾਈ ਕਪੂਰ ਸਿੰਘ ਜੀ ਪੱਖਾ ਕਰ ਰਹੇ ਸਨ ਸੰਗਤ ਨੂੰ ਅਕਾਲ ਤਖ਼ਤ ਸਾਹਿਬ ਸਿੰਘ ਕਹਿਣ ਲੱਗੇ ਸੇਵਕ ਦੀ ਚੀਜ਼ ਹੈ ਇਹਨੂੰ ਦੇ ਦਿਓ ਨਵਾਬ ਕਪੂਰ ਸਿੰਘ ਨੂੰ ਨਵਾਬੀ ਦਾ ਖਿਰਤ ਦੇਣ ਲੱਗੇ ਉਸ ਵੇਲੇ ਕਹਿਣ ਲੱਗਾ ਖਾਲਸਾ ਜੀ ਮੈਂ ਨੀ ਇਹ ਨਵਾਬੀ ਲੈਣੀ ਮੈਨੂੰ ਗੁਰੂ ਕੀ ਸੰਗਤ ਦਾ ਪੱਖਾ ਹੀ ਝੱਲਣਾ ਚੰਗਾ ਹੈ ਇਹਦੇ ਚਾਹ ਹੁੰਦੇ ਸੀ ਅੱਜ ਵਜ਼ੀਰ ਬਣ ਕੇ ਕਿਵੇਂ ਟੱਕਰਾਂ ਮਾਰਦੇ ਫਿਰਦੇ ਆ ਵੀ ਸਾਨੂੰ ਬਣ ਜੇ ਕੋਈ ਮਿਲ ਜੇ ਇਹੀ ਜੀ ਹਾਲਤ ਬਣੀ ਹੋਈ ਹੈ ਉਦੋਂ ਐਡੇ ਚਾਰ ਸਿੰਘ ਹੁੰਦੇ ਸਨ ਉਸ ਵਕਤ ਸਿੰਘਾਂ ਨੇ ਕਿਹਾ ਨਹੀਂ ਲੈ ਲਾ ਤੂੰ ਸੇਵਕ ਦੀ ਚੀਜ਼ ਅੱਛਾ ਜੀ ਪੱਖੇ ਦੀ ਸੇਵਾ ਨਾ ਖੋਲੋ ਕਹਿੰਦੇ ਚੰਗਾ ਪੱਖਾ ਵੀ ਕਰਿਆ ਕਰ ਤੂੰ ਨਵਾਬੀ ਲੈ ਇਉਂ ਖਿਲਤ ਨਵਾਬ ਕਪੂਰ ਸਿੰਘ ਦਿੱਤਾ ਸੀ ਇਹ ਹੈ ਸਿੱਖਾਂ ਦੀ ਸੇਵਾ ਦਾ ਪਿਆਰ ਤੇ ਚਾਅ ਜਿਨ੍ਹਾਂ ਦੇ ਅੰਦਰ ਹੈ ਤੋ ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ ਪਾਣੀ ਪੱਖਾ ਕਰੋ ਤਜ ਅਵ ਮਹਾਨ ਪਾਣੀ ਧੋਣਾ ਕਰੋ ਸੰਗਤ ਦਾ ਪੱਖਾ ਫੇਰਨਾ ਕਰੋ ਪਰ ਨਾਲ ਹੰਕਾਰ ਨਾ ਕਰੋ ਅਮਾਨ ਹਿਰਦੇ ਤੋਂ ਤਿਆਗ ਕਰਕੇ ਅਨਕ ਬਾਰ ਜਾਈਏ ਕੁਰਬਾਨ ਵਾਰੀ ਕੁਰਬਾਨ ਬਲਿਹਾਰ ਜਾਈਏ ਸੱਚੇ ਪਾਤਸ਼ਾਹ ਤੋਂ ਪਾਣੀ ਪ੍ਰੇਮ ਰੂਪੀ ਪਾਣੀ ਧੋਣਾ ਹੈ ਜਿਹੜਾ ਸੰਗਤ ਦਾ ਪੱਖ ਲੈਣਾ ਹੈ ਇਹ ਪੱਖਾ ਕਰੀਏ ਅਹੰਕਾਰ ਦਿਲ ਦੇ ਚੋਂ ਛੱਡ ਕਰਕੇ ਅਨਕ ਬਾਰ ਜਾਈਏ ਕੁਰਬਾਨ ਵਾਲੀ ਕੁਰਬਾਨ ਬਲਿਹਾਰ ਜਾਈਏ ਸਾਈ ਸੁਹਾਗਣ ਜੋ ਪ੍ਰਭ ਭਾਈ ਉਹੀ ਭਾਈ ਪਰਮੇਸ਼ੁਰ ਦੇ ਸੁਹਾਗ ਆਨੰਦ ਵਾਲੀ ਮਹਾਤਮਾ ਸਖੀ ਹੈ ਜੋ ਪ੍ਰਭੂ ਅਕਾਲ ਪੁਰਖ ਨੂੰ ਭਾ ਕੇ ਚੰਗੀ ਲੱਗਿਆਈ ਹੈ ਤਿਸ ਕਾ ਸੰਗ ਮਿਲੋ ਮੇਰੀ ਮਾਈ ਇਹ ਮੇਰੀ ਮਾਤਾ ਰੂਪ ਵੱਡੀ ਸਖੀ ਉੱਤਮ ਸਖੀ ਉਸ ਦੀ ਸੰਗਤ ਚ ਮਿਲਣਾ ਕਰੀਏ ਮਹਾਤਮਾ ਰੂਪੀ ਸਖੀਓ ਰਹਾਓ ਦਾਸਨ ਦਾਸੀ ਕੀ ਪਨਿਹਾਰ ਦਾਸੀਆਂ ਹਨ ਮਨ ਕਰਕੇ ਬਾਣੀ ਕਰਕੇ ਉਹਨਾਂ ਦੀ ਦਾਸਾਂ ਦੀਆਂ ਦਾਸੀਆਂ ਦੀ ਪਾਣੀ ਭਰਨ ਵਾਲੀ ਆਪਣੇ ਆਪ ਨੂੰ ਮੰਨੀਏ ਨਿਸਕਾਮ ਕਰਨ ਰੂਪੀ ਪਾਣੀ ਭਰੀਏ ਸੇਵਾ ਕਰਤ ਹੋਏ ਨੇ ਕਾਮੀ ਉਸਕੋ ਹੋਤ ਪ੍ਰਾਪਤ ਸੁਆਮੀ ਉਨਕੀ ਰੇਨ ਬਸੈ ਜੀ ਨਾਲ ਜਿਹੜੀਆਂ ਮਹਾਰਾਜ ਦੀਆਂ ਮਨ ਕਰਕੇ ਦਾਸੀਆਂ ਬਾਣੀ ਕਰਕੇ ਦਾਸੀਆਂ ਫਿਰ ਤਨ ਕਰਕੇ ਪਾਣੀ ਭਰਨ ਵਾਲੀਆਂ ਉਹਨਾਂ ਦੇ ਚਰਨਾਂ ਦੀ ਧੂੜ ਸਾਡੇ ਹਿਰਦੇ ਦੇ ਨਾਲ ਵਸੇ ਇਹਨਾਂ ਪਿਆਰ ਕਰੀਏ ਮਾਥੇ ਭਾਗ ਤਾਂ ਪਾਓ ਸੰਗ ਜੇ ਮੱਥੇ ਦੇ ਚੰਗੇ ਭਾਗ ਹੋਣ ਨਿਸਕਾਮ ਕਰਮ ਕੀਤੇ ਹੋਏ ਲੇਖ ਪਰਮੇਸ਼ੁਰ ਦੇ ਲਿਖੇ ਹੋਏ ਤਾਂ ਗੁਰਮੁਖਾਂ ਦੀ ਸੰਗਤ ਪ੍ਰਾਪਤ ਕਰੀਏ ਮਿਲੈ ਸੁਆਮੀ ਆਪਣੇ ਰੰਗ ਇਸ ਪ੍ਰਕਾਰ ਆਪਣੇ ਰੰਗ ਆਨੰਦ ਵਿੱਚ ਲੀਨ ਹੋ ਜਾਈਏ ਸੁਆਮੀ ਅਕਾਲ ਪੁਰਖ ਨਾਲ ਮਿਲ ਜਾਈਏ ਜੋ ਆਪਣੇ ਰੰਗ ਆਨੰਦ ਵਿੱਚ ਰਹਿਣ ਵਾਲਾ ਪਰਮੇਸ਼ੁਰ ਹੈ ਜਾਪ ਤਾਪ ਦੇਵ ਸਭ ਨੇਮਾ ਜਿਹੜੇ ਕੋਈ ਜਾਪ ਬਾਣੀ ਦਾ ਕੀਤਾ ਹੋਇਆ ਜਾਂ ਕੋਈ ਤਪ ਕੀਤਾ ਸਰੀਰ ਕਰਕੇ ਸੇਵਾ ਆਦਿਕ ਜੋ ਕੋਈ ਜਮ ਨੇਮ ਆਦਿਕ ਸਾਧਨ ਕੀਤੇ ਹੈ ਸਾਰੇ ਉਹਨਾਂ ਗੁਰਮੁਖਾਂ ਦੇ ਚਰਨਾਂ ਚ ਭੇਟਾ ਕਰ ਦਈਏ ਧਰਮ ਧਰਮ ਅਰਪੋ ਸਭ ਹੋਮਾ ਜਿਹੜੇ ਕਰਮ ਕੋਈ ਨਿਸਕਾਮ ਕੀਤੇ ਹੋਏ ਹੈ ਧਰਮ ਜੰਗ ਆਦਿ ਕੀਤੇ ਹੈ ਹਵਨ ਆਦਿ ਕੀਤੇ ਹੈ ਸਭ ਉਹਨਾਂ ਨੂੰ ਕੁਰਬਾਨ ਕਰ ਦਈਏ ਅਰਪ ਦਈਏ ਗਰਭ ਮੋਹ ਤਜ ਹੋਵੋ ਰੇਨ ਉਹਨਾਂ ਗੁਰਮੁਖਾਂ ਚ ਇਹਨਾਂ ਗੁਣਾਂ ਦਾ ਗਰਭ ਛੱਡ ਕੇ ਹੰਕਾਰ ਛੱਡ ਕੇ ਪਦਾਰਥਾਂ ਦਾ ਮੋਹ ਛੱਡ ਕੇ
ਸਾਰਿਆਂ ਦੇ ਗੁਰਮੁਖਾਂ ਦੇ ਚਰਨਾਂ ਦੀ ਧੂੜ ਹੋ ਜਾਈਏ। ਹੁਣ ਤਾਂ ਸੰਗ ਦੇਖੋ ਪ੍ਰਭ ਨੈਣ। ਇਸ ਪ੍ਰਕਾਰ ਉਹਨਾਂ ਗੁਰਮੁਖਾਂ ਦੀ ਸੰਗਤ ਕਰਕੇ ਵਾਹਿਗੁਰੂ ਨੇ ਇਹਨਾਂ ਦੀਦਿਆਂ ਨਾਲ ਅੱਖਾਂ ਨਾਲ ਵੇਖ ਲਈਏ, ਨਿਹਾਲ ਹੋ ਜਾਈਏ ਦਰਸ਼ਨ ਕਰਕੇ ਮਨਬੁੱਧ ਰੂਪੀ ਨੇਤਰਾਂ ਨਾਲ, ਇਸੇ ਪ੍ਰਕਾਰ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਵੇਖ ਲਈਏ। ਨਿਮਖ ਨਿਮਖ ਇਹੀ ਆਰਾਧ ਅਸੀਂ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਚਿਰ ਵੀ ਇਹੋ ਆਰਾਧ ਰਹਿੰਦੇ ਹਾਂ। ਦਿਨ ਸਰੈਣ ਇਹ ਸੇਵਾ ਸਾਧ ਨੇ ਇਹੋ ਹੀ ਅਸੀਂ ਪਹਿਲ ਕਰੀਏ, ਉਹਨਾਂ ਦੀ ਸੰਗਤ ਕਰਕੇ ਵਾਹਿਗੁਰੂ ਦੇ ਦਰਸ਼ਨ ਕਰੀਏ। ਦਿਨ ਸਰੈਣ ਇਹ ਸੇਵਾ ਸਾਧ ਨੇ ਇਹ ਜੀ ਸੇਵਾ ਹਰ ਵਕਤ ਕਰ ਕਰੀਏ ਮਾਨ ਛੱਡ ਕੇ। ਕਿਰਪਾਲ ਗੋਪਾਲ ਗੋਬਿੰਦ ਇਸ ਪ੍ਰਕਾਰ ਸਾਧ ਸੰਗਤ ਜਿਨ੍ਹਾਂ ਤੇ ਕਿਰਪਾਲੂ ਅਕਾਲ ਪੁਰਖ ਪ੍ਰਿਥਵੀ ਦਾ ਪਾਲਕ ਇੰਦਰੀਆਂ ਦਾ ਪ੍ਰਕਾਸ਼ਕ ਕਿਰਪਾਲੂ ਹੋਇਆ ਹੈ। ਸਾਧ ਸੰਗ ਨਾਨਕ ਬਖਸ਼ ਸਤਿਗੁਰੂ ਜੀ ਕਹਿੰਦੇ ਉਹ ਸਾਧ ਸੰਗਤ ਵਿੱਚ ਮਿਲ ਕਰਕੇ ਬਖਸ਼ ਲਏ ਮਹਾਰਾਜ ਸਾਹਿਬ ਉਹ ਬਖਸ਼ਿੰਦਨ ਬਖਸ਼ ਲਏ ਹੈ। ਇਹ ਸਤਿਗੁਰੂ ਸਾਹਿਬ ਜੀ ਨੇ ਵਾਹਿਗੁਰੂ ਦੀ ਪ੍ਰਾਪਤੀ ਦਾ ਸਾਧਨ ਇੱਥੇ ਹੰਕਾਰ ਛੱਡ ਕੇ ਟਹਿਲ ਕਰਨ ਕਰਕੇ ਵਾਹਿਗੁਰੂ ਦੀ ਸਿੱਖਿਆਤਾ ਹੁੰਦੀ ਹੈ ਇਹ ਬਚਨ ਦੱਸੇ ਹਨ। ਭਏ ਕਿਰਪਾਲ ਗੋਪਾਲ ਗੋਬਿੰਦ ਸਾਧ ਸੰਗ ਨਾਨਕ ਬਖਸ਼ਿੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾਂ ਪ੍ਰਭ ਕੀ ਪ੍ਰੀਤ ਸਦਾ ਸੁਖ ਸਤਿਗੁਰੂ ਜੀ ਸਾਜੀ ਨੂੰ ਆ ਜੀ ਗੁਰੂ ਖਾਲਸਾ ਸਾਹਿਬ ਸਿੰਘ ਜੀ ਅੰਤਰਜਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਪ੍ਰੇਮ ਕਰਕੇ ਸਭ ਕੁਝ ਪ੍ਰਾਪਤ ਹੁੰਦਾ ਹੈ। ਇਸ ਪਰਮ ਪੁਰਖ ਸ਼ਬਦ ਵਿੱਚ ਵਾਹਿਗੁਰੂ ਦਾ ਪ੍ਰੇਮ ਜਿਵੇਂ ਕਲਗੀਧਰ ਜੀ ਨੇ ਕਿਹਾ ਸਾਚ ਕਹੋ ਸੁਣ ਲਿਓ ਸਦਾ ਜਿਨ ਪ੍ਰੇਮ ਕੀ ਉਤੇ ਨਹੀਂ ਪ੍ਰਭ ਪਾਇਓ। ਇਸ ਪ੍ਰਕਾਰ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ। ਭਾਈ ਪ੍ਰਭੂ ਜੋ ਅਕਾਲ ਪੁਰਖ ਹੈ ਸਮਰੱਥ ਸਰਵ ਕਲਾ ਸਮਰੱਥ ਉਸ ਦੇ ਨਾਲ ਪ੍ਰੀਤੀ ਕਰਨੇ ਕਰਕੇ ਜਿਹੜਾ ਸਦਾ ਰਹਿਣ ਵਾਲਾ ਸੁਖ ਹੈ ਕਦੇ ਨਾਸ਼ ਨਾ ਹੋਵੇ ਲੋਕ ਪ੍ਰਲੋਕ ਤੇ ਰਹਿਣ ਵਾਲਾ ਆਤਮ ਸੁਖ ਪ੍ਰਾਪਤ ਹੁੰਦਾ ਹੈ। ਪ੍ਰਭ ਕੀ ਪ੍ਰੀਤ ਦੁੱਖ ਲੱਗੇ ਨਾ ਕੋਈ। ਜੋ ਪਰਮੇਸ਼ੁਰ ਦੀ ਪ੍ਰੀਤੀ ਕਰਨ ਵਾਲੇ ਪ੍ਰੇਮੀ ਹਨ ਉਹਨਾਂ ਨੂੰ ਕੋਈ ਵੀ ਦੁੱਖ ਜੰਮਣ ਮਰਨ ਦਾ ਆਵਾਗਾਉਣ ਦਾ ਨਹੀਂ ਲੱਗਦਾ ਕਿਸੇ ਪ੍ਰਕਾਰ ਦਾ। ਪ੍ਰਭ ਕੀ ਪ੍ਰੀਤ ਹਉ ਮੈਂ ਮਾਲਕੋ। ਅੰਤਰਜਾਮੀ ਵਾਹਿਗੁਰੂ ਦੀ ਪ੍ਰੀਤੀ ਕਰਨ ਨਾਲ ਜਿਹੜੀ ਹਉਮੈ ਦੀ ਮੈਲ ਚੁੰਬਦੀ ਹੋਈ ਹੈ ਕਈਆਂ ਜਨਮਾਂ ਜਨਮਾਂਤਰਾਂ ਦੀ ਇਹ ਸਾਰੀ ਮੈਲ ਖੋਈ ਜਾਂਦੀ ਹੈ ਮਿਟ ਜਾਂਦੀ ਹੈ। ਪ੍ਰਭ ਕੀ ਪ੍ਰੀਤ ਸਾਧਨ ਨਿਰਮਲ ਹੋ। ਪਰਮੇਸ਼ੁਰ ਦੀ ਪ੍ਰੀਤੀ ਕਰਨੇ ਕਰਕੇ ਸਦਾ ਵਾਸਤੇ ਮਨ ਨਿਰਮਲ ਸ਼ੁੱਧ ਹੋ ਜਾਂਦਾ ਹੈ। ਸਤਜਣ ਦੁੱਖ ਨੂੰ ਮਾਇਆ ਦੀ ਜਿਹੜੀ ਮੈਲ ਹੈ ਮਲ ਵਖੇ ਪਾਪਕਾਂ ਦੀ ਸਭ ਦੂਰ ਹੋ ਜਾਂਦੀ ਹੈ। ਸੁਣੋ ਮੀਤ ਐਸਾ ਪ੍ਰੇਮ ਪਿਆਰ। ਸੱਜਣ ਜਦੋਂ ਇਹੋ ਜਿਹਾ ਪਰਮੇਸ਼ੁਰ ਨਾਲ ਮਨ ਕਰਕੇ ਪ੍ਰੇਮ ਕਰੋ ਅਤੇ ਬਾਣੀ ਕਰਕੇ ਸਰੀਰ ਕਰਕੇ ਉਸ ਵਾਹਿਗੁਰੂ ਨਾਲ ਪਿਆਰ ਕਰੋ। ਜੀ ਪ੍ਰਾਣ ਘੱਟ ਘੱਟ ਆਧਾਰ। ਸਾਰਿਆਂ ਜੀਆਂ ਨੂੰ ਪ੍ਰਾਣ ਦੇਣ ਵਾਲਾ ਹੈ ਸਾਰਿਆਂ ਜੀਵਾਂ ਦੇ ਪ੍ਰਾਣਾਂ ਦੇ ਅੰਦਰ ਹੈ ਪ੍ਰਕਾਸ਼ ਦਾ ਰੂਪ ਹੈ ਅਤੇ ਸਾਰਿਆਂ ਘਟਾਂ ਘਟਾਂ ਦਾ ਆਸਰਾ ਰੂਪ ਹੈ ਚਾਰ ਖਾਣੀਆਂ ਦਾ ਹੈ ਘਟਾਂ ਦਾ ਅੰਡੇ ਜੇ ਸੇਤੂ ਜੀ ਖਾਣੀ ਦਾ ਆਸਰਾ ਰੂਪ ਹੈ ਸਾਰਿਆਂ ਦੇ ਜੀਵਾਂ ਦੇ ਪ੍ਰਾਣਾਂ ਨੂੰ ਚਲਾਉਣ ਵਾਲਾ ਜੋ ਹੈ ਪਰਮੇਸ਼ੁਰ ਰਹਾਉ। ਪ੍ਰਭ ਕੀ ਪ੍ਰੀਤ ਭਏ ਸਗਲ ਨਿਧਾਨ। ਰਹਾਉ ਦਸਰਾਮ ਦੇ ਤਹਿਜੂਰ ਹੁਮਾਉਂਦੇ ਹਨ ਪਰਮੇਸ਼ੁਰ ਦੀ ਪ੍ਰੀਤੀ ਕਰਨੇ ਕਰਕੇ ਸਾਰੇ ਹੀ ਖਜ਼ਾਨੇ ਪ੍ਰਾਪਤ ਹੋਏ ਹੈ ਨੌ ਨਿਧੀਆਂ ਦੇ ਅਠਾਰਾਂ ਸਿੱਧੀਆਂ ਦੇ। ਪ੍ਰਭ ਕੀ ਪ੍ਰੀਤ ਹਿਰਦੈ ਨਿਰਮਲ ਨਾਮ। ਔਲ ਪੁਰਖ ਵਾਹਿਗੁਰੂ ਦੀ ਪ੍ਰੀਤੀ ਕਰਨੇ ਕਰਕੇ ਹਿਰਦੇ ਨੂੰ ਨਿਰਮਲ ਕਰਨ ਵਾਲਾ ਉਜਲ ਨਾਮ ਪ੍ਰਾਪਤ ਹੋ ਜਾਂਦਾ ਹੈ। ਪ੍ਰਭ ਕੀ ਪ੍ਰੀਤ ਸਦ ਸੁਭਾਵੰਤ। ਪਰਮੇਸ਼ੁਰ ਦੀ ਪ੍ਰੀਤੀ ਕਰਨੇ ਕਰਕੇ ਸਦਾ ਹੀ ਸੋਭਾ ਵਾਲਾ ਲੋਕ ਪ੍ਰਲੋਕ ਚ ਪੁਰਖ ਹੁੰਦਾ ਹੈ। ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਪਰਮੇਸ਼ੁਰ ਦੀ ਪ੍ਰੀਤੀ ਕਰਨੇ ਕਰਕੇ ਜੋ ਚਿੰਤਾ ਬੇਵਲ ਹਾਲਤ ਹੋਣੀ ਹੈ ਦਿੱਤਾ ਆਈ ਤੋਂ ਕਿਤੇ ਦੌਰ ਜਾਣਾ ਕਿ ਮੈਂ ਕੀ ਕਰਾਂ ਐਸੀ ਬੇਵਲ ਹਾਲਤ ਵਾਲੀ ਜਿਹੜੀ ਚਿੰਤਾ ਹੈ ਵਾਹਿਗੁਰੂ ਦੀ ਪ੍ਰੀਤੀ ਕਰਕੇ
सारी चिंता मिट जाती है। रब की प्रीत एह भाव जल कर, परमेश्वर की प्रीत करने करके संसार समुद्र को जीव चर जाता है। रब की प्रीत जमते नहीं डर, परमेश्वर की प्रीति करने वाले जमा का डर नहीं रहता है। रब की प्रीत सगल उधार है, परमेश्वर की जोड़ी प्रीति है सारिया का उधार करती है। गृहस्थी होवे बाण प्रस्थी होवे सन्यासी होवे ब्रह्मचारी होवे खत्री होवे ब्राह्मण होवे सूद होवे वैस होवे सब का उधार कर दी संसार को। रब की प्रीत चलै संगार है, जो परमेश्वर की प्रीति है नाल चलती है पुरख दे लोक परलोक विच। आपो कोई मिले ना भूलै, आपो भाई सत्संग तो बिना कोई मिल नहीं सकता, ते कुसंगत तो बिना आप कोई भुल नहीं सकता। जिन्हें भुले है कुसंगत करके भुले है, जिन्हें मिले है सत्संगत करके मिले है। जिस कृपाल तिस साध संग भूलै, जिन्हों के तू मेरा वाहिगुरु कृपालू हुंदा है वो साध संगत करके भूलै छुटकारा पाउंदे मुक्त हुंदे है। जिन्हों के कृपाल हुंदा साध संगत द्वारा भूलै मिल जांदे परमेश्वर दे नाल। कहो नानक तेरा कुर्बान, सतगुरु साहब जी कहिंदे हे परमेश्वर आप तो कुर्बान बलिहार जाइए। संत ओट प्रभ तेरा तां, ये महाराज संतां नूं तो शरीर करके भी तेरी ओट है, मन करके भी तेरा तां बल है। संतां दे अंदर ओट इस लोक विच भी तेरी है ते परलोक वास्ते भी तेरा बल है। सच्चे पातशाह आपदे प्यारियां संतां भगतां नूं आसा महला पंजवा भूपत हुए कै राज कमाया। साहब संगत जी राजा पट्टी आला जेड़ा बड़ा अहंकारी सी, जिसने अपनी लड़की पिंगले नाल ते कोड़ी नाल व्याहती सी, ओ गुरु साहब दी जदों शरण आया है उस नूं गुरु साहब ने उपदेश बख्शिया है। भूपत हुए कै राज कमाया, गुरु कहन लगे भी पृथ्वी का पति मालिक बन के राजा बन के राज नूं कमाउणा करदा है। कर कर अनर्थ विहाजी माया, कर कर के अनर्थ उपद्रव कम करके किसी नूं विघन पा के कम्मां च इस प्रकार के अनर्थ भैड़े कम करके माया कठी कर ली। संचित संचित थैली कीनी, संचित कठी कीती करदिया करदिया थैली 500 रुपए की हुंदी है, कठी करदिया करदिया यूं खजाने बना ले, 500 की थैली बना दी, 1000 का तोड़ा बना लिया, 10000 का बगड़ा बना लिया, इस प्रकार माया कठी कीती कठी कर दिया कर दिया। रब उसते डार अवर कौ दीनी, मेरे वाहिगुरु जो ओरी परलब्ध खत्म होगी उस दी वालों डार छड़ा के सिटा के होर किसी नु मालिक बनाता। काच गगरिया अंब मझरिया, जो है कच्ची गागर भी नहीं आई है, जिवें कच्ची गागर जिहड़ी मिट्टी की हुंदी है अंब पानी विच पै जावे तो गल जांदी है, इसे प्रकार कच्ची दे गागर है ये काल रूपी पानी विच पई होई है। गर्व गर्व उआहू मैं परिया, ये जीव कच्ची गागर जिवें खर जांदी है वो इस वाही वो जिहड़ी दे है ये कच्ची गागर की नहीं आई, इस विच गर्व अहंकार करके गुणा दा गर्व करके धन दा ਕਿਹੋ ਜੀ ਪਿਆਰ ਨੇ ਖਰ ਜਾਣੀ ਹੈ ਦੇ ਕਾਇਮ ਨਹੀਂ ਰਹਿਣੀ ਹੈ ਨਾਸ ਹੋ ਜਾਏਗੀ। ਰਹਾਉ ਨਿਰਭਉ ਹੋਇਓ ਭਇਆ ਨਿਹੰਗਾ, ਆਪਣੇ ਆਪ ਨੂੰ ਨਿਰਭੈ ਹੋ ਕੇ ਨਿਹੰਗ ਨਾਮ ਇੱਥੇ ਮੂਰਖ ਦਾ ਹੈ, ਮੂਰਖ ਬਣ ਗਿਆ ਭੰਡ ਦਾ ਨਾਮ ਹੈ, ਮੂਰਖ ਦਾ ਵਸਾ ਵੀ ਹੋ ਗਿਆ ਨਿਰਭੈ ਹੋ ਕੇ ਨਿਹੰਗ ਨਾਮ। ਬਾਣੀ ਵਿੱਚ ਦਸਮ ਪਾਤਸ਼ਾਹ ਜੀ ਚ ਸੂਰਮਿਆਂ ਦਾ ਨਾਮ ਹੈ, ਪਹਿਲੀਆਂ ਗਲਾਂ ਮਲੰਦੀਆਂ ਭੇਟ ਪਿਆ ਨਿਹੰਗਾ, ਇੱਥੇ ਸੂਰਮਿਆਂ ਦਾ ਨਾਮ ਹੈ, ਸੂਰਮਿਆਂ ਦਾ ਭੇਟ ਪਿਆ ਨਿਹੰਗ ਹਕੈਤਾ ਚ ਮਾਗਰਮੱਛ ਦਾ ਨਾਮ ਵੀ ਆਉਂਦਾ ਹੈ। ਇਸੇ ਪ੍ਰਕਾਰ ਨਿਹੰਗ ਮਾਗਰਮੱਛ ਦਾ ਨਾਮ ਤੇ ਸੂਰਮਿਆਂ ਦਾ ਨਾਮ ਤੇ ਨਿਹੰਗ ਘੋੜਿਆਂ ਦਾ ਨਾਮ ਵੀ ਆਉਂਦਾ ਹੈ ਹਕੈਤਾ ਵਿੱਚ। ਇਹ ਤਿੰਨ ਨਾਮ ਦਸਵੇਂ ਪਾਤਸ਼ਾਹ ਜੀ ਨੇ ਸੂਰਮੇ ਤੇ ਘੋੜੇ ਤੇ ਮਾਗਰਮੱਛ ਨਿਹੰਗ ਸ਼ਬਦ ਦੇ ਅਰਥ ਕੀਤੇ ਹਨ, ਤੋ ਇੱਥੇ ਹਜ਼ੂਰ ਫਰਮਾਉਂਦੇ ਹਨ ਨਿਰਭਉ ਹੋਇਓ ਭਇਆ ਨਿਹੰਗਾ। ਇਹ ਭਾਈ ਆਪਣੇ ਆਪ ਨੂੰ ਨਿਰਭਉ ਹੋ ਕੇ ਨਿਹੰਗਾ ਨਿਸੰਕ ਹੋ ਗਿਆ, ਮੈਨੂੰ ਕੀ ਪਾਪ ਹੁਣ ਲੱਗ ਚੱਲਿਆ, ਇਸ ਪ੍ਰਕਾਰ ਨੇ ਵਿਸ਼ੇਸ਼ ਕਰਕੇ ਹੰਗਤਾ ਦੇ ਸਹਿਤ ਹੋ ਗਿਆ, ਹੰਕਾਰੀ ਹੋ ਗਿਆ,
मूर्ख हो गया, विषम कंड हो गया। इतना आयो करता संग करता मूर्ख है सारे के ना रहन वाला। ओ हे विषम तेरे चेते नहीं आया, भुलाई बैठा उसनू। लश्कर जोड़े किया संवाह, लश्कर फौजा नु जोड़ लिया, रसा वालिया हाथियों वालिया घोड़िया वालिया पैदलों वालिया फौजा जेड़िया है, पैदल घोड़े रथ ते हाथी, इन्हों चार प्रकार की फौज नु जोड़ के किया संवाह एकत्र कर लिया, फौजा नु बड़िया भारिया बना लिया एकत्र कर लिया। सौ भली प्रकार वाह सवारियां दे अनुसार हो के चलिया, कदे हाथियां ते कदे घोड़िया ते कदे रसां च सवार हो के फौजा नु एकत्र कर लिया। निकसिया फूक ता होए गयो स्वाहा, जिस वेले फूक श्वास निकल गए उदो स्वाह हो गया, मिट्टी हो गया, हथ कुछ नहीं आया, एवं हंकार करना फौजा का। उचे मंदिर महल अर रानी, सोहने उचे उचे मंदिर बना ले शीश महल, सोहनिया रानिया व्यालिया, हस घोड़े जोड़े मन भानी, हाथी कठे कर ले घोड़े ते जोड़े पिछाके पहन ले, ये मन भौनिया गल्लां कर लिया। वड परिवार पूत अर धीआ, वड्डे परिवार दे समेत हो गया, पुत्र हो गए धीआं आदिक हो गईआं बौड़ो। मोह पचे पच अंधा मूरा, ज्ञानी मोरे च पचे सड़िया होया, खचित हो के अंत नू मर गया। जिन्हें उपाह तिन्हें दिनाह, जिस वाहिगुरू ने तेनू पैदा कीता सी उसे नी तेरे शरीर का अंत का समा जान के बनाह नाश कर दिता है। रंग रसा जैसे सुपनाह, जेड़े रंगा दे के रसा नू भोगदा है, रंग आनंद माणदा है, एक प्रकार के रंगा रंगा के रस भोगदा है, ये तो जैसे सुपनाह, सुपने के आदमी जो सुपने हो बैस चराजा ये प्रसार अर्थ काजा, ये सुपने दीनियाई नाश हो गए सब। होई मुक्ता तिस राज माल, असल च भाई मुक्त पुरखो है, उस कोले राज है ब्रह्म ज्ञान दा, उस कोले हाथी घोड़े परमेश्वर दा मन रता गोबिंद संघ, ए मद सच भोजन जोड़े प्रीत लगी हरनाम से हाथी घोड़े, ओदे कोले ये सब गुणा रूपी ਸਰਬਣ ਮੰਨ ਰੂਪੀ ਹਾਥੀ ਘੋੜੇ ਹਨਗੇ। ਨਾਨਕ ਦਾਸ ਜਿਸ ਖਸਮ ਦਿਆਲ, ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਦਿਆਲੂ ਹੋਇਆ, ਉਹਨਾਂ ਨੂੰ ਬ੍ਰਹਮ ਗਿਆਨ ਦਾ ਰਾਜ ਪ੍ਰਾਪਤ ਹੋਇਆ, ਸਰਬਣ ਵਾਲ ਘੋੜੇ ਮਾਲ ਉਹਨਾਂ ਦੇ ਪਾਸ ਹੀ ਹੈ, ਉਹੀ ਮੁਕਤ ਪੁਰਖ ਹੈ। ਆਸਾ ਮਹੱਲਾ ਪੰਜਵਾਂ, ਇਨ ਸਿਓ ਪ੍ਰੀਤ ਕਰੀ ਕਨੇਰੀ, ਸੁਬੰਧੀਆਂ ਦੀ ਪ੍ਰੀਤ ਕਰਨ ਦਾ ਫਲ ਵਿਖਾਉਂਦੇ ਹਨ ਸੱਚੇ ਪਾਤਸ਼ਾਹ। ਸੁਬੰਧੀਆਂ ਨਾਲ ਪ੍ਰੀਤੀ ਕਰਨੇ ਕਰਕੇ, ਮਾਇਆ ਦੀ ਪ੍ਰੀਤੀ ਕਰਕੇ ਆਦਮੀ ਨੂੰ ਸਦਾ ਦੁੱਖ ਉਠਾਉਣਾ ਪੈਂਦਾ ਹੈ। ਇਨ ਸਿਓ ਪ੍ਰੀਤ ਕਰੀ ਕਨੇਰੀ, ਇਹਨਾਂ ਸੁਬੰਧੀਆਂ ਨਾਲ ਬਹੁਤ ਸਾਰੀ ਘਣੀ ਪ੍ਰੀਤੀ ਕਰਕੇ ਵੇਖਿਆ ਹੈ। ਜੋ ਮਿਲੀ ਹੈ ਤਾਂ ਵਧੇ ਵਧੇਰੀ, ਜੇ ਤਾਂ ਇਹਦੇ ਨਾਲ ਮਿਲਦੇ ਗਿਲਦੇ ਰਹੀਏ ਤਾਂ ਬਹੁਤ ਤੋਂ ਬਹੁਤ ਵੱਧਦੀ ਰਹਿੰਦੀ ਹੈ। ਕਹਿੰਦੇ ਸਾਡਾ ਪੁੱਤਰ ਹੈ, ਸਾਡਾ ਭਾਈ ਹੈ, ਇਸ ਪ੍ਰਕਾਰ ਬਹੁਤ ਬਧੇਰੀ ਤੋਂ ਬਧੇਰੀ ਪ੍ਰੀਤ ਵਧਾਉਂਦੇ, ਜਿੰਨੇ ਮਿਲਦੇ ਰਹੀਏ ਪਦਾਰਥ ਦਿੰਦੇ ਰਹੀਏ, ਕਹਿੰਦੇ ਸਾਡਾ ਹੈ। ਗੱਲ ਚਮੜੀ ਜੋ ਛੋੜਦਾ ਨਾਹੀ, ਜਦੋਂ ਇਹ ਗੱਲ ਦੇ ਵਿੱਚ ਹਰਮਾ ਚਿੰਬੜਦੀ ਹੈ, ਇਹ ਛੱਡਦੀ ਨੀ, ਉਕਾਈ ਗੱਲ ਚ ਗਲੱਪੜੀ ਪਾ ਕੇ ਫਸਾਈ ਰੱਖਦੀ ਹੈ ਮੋਹ ਵਿੱਚ, ਜਿਵੇਂ ਗੱਲ ਦੀ ਚਮੜੀ ਹੁੰਦੀ ਹੈ ਛੜਦੀ ਨੀ, ਮੋਹ ਕੀ ਕਰਦੀ ਹੈ। ਲਾਗ ਛੁੱਟੋ ਸਤਿਗੁਰ ਕੀ ਪਾਈ, ਸਤਿਗੁਰੂ ਜੀ ਕਹਿੰਦੇ ਭਾਈ ਸਤਿਗੁਰੂ ਸਾਹਿਬ ਦੇ ਚਰਨੀ ਲਾ ਕਰਕੇ ਛੁੱਟਣਾ ਹੋਇਆ ਹੈ, ਹੋਰ ਕੋਈ ਉਪਾਅ ਨੀ ਛੁੱਟਣ ਦਾ। ਜੇ ਤੁਸੀਂ ਛੁੱਟਣਾ ਚਾਹੁੰਦੇ ਹੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਉਹਨਾਂ ਨਾਲ ਪਿਆਰ ਕਰਕੇ ਛੁੱਟੋਗੇ। ਜਗ ਮੋਹਨੀ ਹਮ ਤਿਆਗ ਗਵਾਏ, ਇਹ ਜਗਤ ਨੂੰ ਮੋਹ ਕਰਨ ਵਾਲੀ ਜਿਹੜੀ ਮਾਇਆ ਜੜ ਚੇਤਨ ਹੈ, ਇਸ ਨੂੰ ਅਸੀਂ ਗੁਰੂ ਸਾਹਿਬ ਦੇ ਉਪਦੇਸ਼ ਦੁਆਰਾ ਤਿਆਗ ਕਰਕੇ ਚਿੱਤ ਵਿੱਚ ਇਹਦੀ ਪ੍ਰੀਤੀ ਗਵਾ ਦਿੱਤੀ ਹੈ। ਨਿਰਗੁਣ ਮਿਲਿਓ ਵਜੀ ਵਧਾਈ, ਹੁਣ ਨਿਰਾਕਾਰ ਅਕਾਲ ਪੁਰਖ ਦੇ ਨਾਲ ਮਿਲ ਗਏ ਜੋ ਤਿੰਨਾਂ ਗੁਣਾਂ ਤੋਂ ਅਤੀਤ ਹੈ, ਇਸ ਕਰਕੇ ਵਧਾਈ ਖੁਸ਼ੀਆਂ ਵੱਜ ਗਈਆਂ ਪਰਮੇਸ਼ਰ ਦੀ ਪ੍ਰਾਪਤੀ ਕਰਕੇ। ਰਹਾਉ ਐਸੀ ਸੁੰਦਰ ਮਨ ਕਾ ਮੋਹ ਹੈ, ਇਹ ਮਾਇਆ ਇਹੀ ਜੀ ਸੋਹਣੀ ਹੈ,
ਸਾਰਿਆਂ ਦੇ ਮਨਾਂ ਨੂੰ ਮੋਹਿਤ ਕਰ ਲੈਂਦੀ ਹੈ। ਬਾਟ ਘਾਟ ਗ੍ਰਹਿ ਬਨ ਬਨ ਜੋ ਹੈ, ਜਿਹੜੇ ਬਾਟ ਰਸਤਿਆਂ ਚ ਰਹਿਣ ਵਾਲੇ ਹਨਗੇ, ਘਾਟ ਦਰਿਆਵਾਂ ਦੇ ਕਿਨਾਰਿਆਂ ਤੇ ਰਹਿਣ ਵਾਲੇ, ਘਰਾਂ ਚ ਰਹਿਣ ਵਾਲਿਆਂ ਨੂੰ, ਬਣਾ ਬਣਾ ਚ ਰਹਿਣ ਵਾਲਿਆਂ ਨੂੰ, ਸਾਰਿਆਂ ਨੂੰ ਜੋ ਹੈ ਤਾੜੀ ਜਾਂਦੀ ਹੈ। ਬਾਟ ਰਸਤੇ ਤੁਰੇ ਜਾਂਦਿਆਂ ਨੂੰ, ਜਿਸ ਪ੍ਰਕਾਰ ਸਾਹਿਬ ਸੰਗਤ ਜੀ ਰਸਤੇ ਦੇ ਵਿਚ ਤੁਰੇ ਜਾਂਦੇ ਦੇ ਤਾਈ ਨਾਰਦ ਦੇ ਤਾਈ, ਜਿਸ ਪ੍ਰਕਾਰ ਸਾਹਿਬ ਸੰਗਤ ਜੀ ਚਿੰਬੜੀ ਸੀ, ਨਾਰਦ ਨੂੰ ਕਿਹਾ ਮੈਂ ਜੰਤ ਰੱਖਿਆ ਵਿਸ਼ਨੂੰ ਜੀ ਦੇ ਕੋਲੇ, ਵਿਸ਼ਨੂੰ ਜੀ ਨੇ ਰੂਪਨਗਰ ਰੱਜ ਦਿੱਤਾ ਤੇ ਰਾਜੇ ਦੀ ਪੁੱਤਰੀ ਦਾ ਹੱਥ ਰਾਜੇ ਨੂੰ ਦਿਖਾਇਆ, ਉਹਦੇ ਤੇ ਲਿਖਿਆ ਸੀ ਕਿ ਇਹਦਾ ਪਤੀ 14 ਲੋਕਾਂ ਦਾ ਮਾਲਕ ਹੋਵੇਗਾ। ਇਹਦੇ ਨਾਰਦ ਦੇ ਅੰਦਰ ਸੰਕਲਪ ਹੋਇਆ, ਰਾਹ ਤੁਰੇ ਜਾਂਦੇ ਕਹਿੰਦੇ ਇਸੇ ਨੂੰ ਵਿਆਹ ਲਈਏ। ਵਿਸ਼ਨੂੰ ਤੋਂ ਸਰੂਪ ਮੰਗਣ ਗਿਆ, ਵਿਸ਼ਨੂੰ ਨੂੰ ਬਾਂਦਰ ਦਾ ਮੂੰਹ ਲਾ ਦਿੱਤਾ, ਇਉਂ ਬਾਟ ਰਸਤਿਆਂ ਦੇ ਜਾਣ ਵਾਲਿਆਂ ਨੂੰ ਨੀ ਛੱਡਿਆ ਹੈ। ਘਾਟ ਅਤੇ ਘਾਟ ਦਰਿਆਵਾਂ ਦਾ ਘਾਟ ਪਰਾਸਰ ਮੁਨੀ ਲੰਘਣ ਲੱਗਾ ਸੀ, ਇਸ ਦੀ ਜਿਹੜੀ ਪੁੱਤਰੀ ਸੀ ਮਸ਼ੋਦਰੀ ਮੱਛਰੇ ਪੱਛਾਂ ਉਰਵਸੀ ਨੂੰ ਵੇਖ ਕਰਕੇ ਇਹਦਾ ਸਰੀਰ ਕਾਇਮ ਨੀ ਸੀ ਰਿਹਾ, ਕਾਇਮ ਨਾ ਰਹਿਣੇ ਕਰਕੇ ਉਹ ਧਰਤੀ ਜਿਹੜੀ ਡਿੱਗੀ ਸੀ ਮੱਛੀ ਨੂੰ ਨਿਕਲਣੀ ਸੀ, ਉਸ ਮੱਛੀ ਦੇ ਪੇਟ ਵਿੱਚ ਲੜਕੀ ਪੈਦਾ ਹੋਈ ਤੇ ਜਿਸ ਵੇਲੇ ਘਿਓਰ ਦੇ ਘਰ ਵਿੱਚ ਕੋਈ ਔਲਾਦ ਨੀ ਸੀ, ਜਿਸ ਵੇਲੇ ਮਲਾਹ ਨੇ ਇਹ ਮੱਛੀ ਨੂੰ ਪਕੜ ਕੇ ਚੀਰਿਆ, ਉਹਦੇ ਚ ਲੜਕੀ ਨਿਕਲੀ, ਉਹ ਪੁੱਤਰੀ ਜਾਣ ਕੇ ਪਾਲ ਲਈ। ਇਸ ਪ੍ਰਕਾਰ ਉਹ ਮਸ਼ੋਦਰੀ ਸੀ ਜਿਹੜੀ ਇਹ ਪ੍ਰਸ਼ਾਦਾ ਲੈ ਕੇ ਮਲਾਹ ਦਾ ਗਈ ਸੀ ਤੇ ਮਲਾਹ ਨੇ ਉਧਰੋਂ ਰਿਸ਼ੀ ਇਹ ਪਰਾਸਰ ਪਾਰ ਦੇ ਆ ਕੇ ਖੜਾ ਸੀ, ਕਹਿਣ ਲੱਗਾ ਖੇਤੀ ਕਰੋ, ਇਹ ਅੰਨ ਨੂੰ ਛੱਡਣ ਦੀ ਨਰਾਦਰੀ ਸਮਝਦਾ ਸੀ। ਪੁੱਤਰੀ ਨੇ ਇਸ ਦਿਨ ਕਿਹਾ ਕਿ ਪਿਤਾ ਮੈਂ ਲੈ ਆਉਣੀ ਹੈ, ਜਿਸ ਵਕਤ ਇਹ ਲੈਣ ਵਾਸਤੇ ਗਈ ਲੜਕੀ ਤੇ ਉਸ ਵੇਲੇ ਪਰਾਸਰ ਦਾ ਚਿੱਤ ਜਿਹੜਾ ਸੀ ਵਿਗੜ ਗਿਆ, ਵਿਗੜ ਕੇ ਇਸ ਲੜਕੀ ਨੂੰ ਕਹਿਣ ਲੱਗਾ ਤੇਰੇ ਕੋਲ ਚਾਰ ਚਾਰ ਕੋਹ ਤੱਕ ਖੁਸ਼ਬੂ ਆਇਆ ਕਰੂ, ਯੋਜਨ ਗੰਧਾਰੀ ਤੇਰਾ ਨਾਂ ਹੋਵੇਗਾ। ਕਿਉਂ ਇਸ ਪ੍ਰਕਾਰ ਉਹਦੇ ਨਾਲ ਦੇਸ਼ ਕਰਕੇ ਵਿਆਸ ਪੈਦਾ ਕਰਤਾ ਸੀ। ਇਸ ਪ੍ਰਕਾਰ ਘਾਟਾਂ ਚ ਰਹਿਣ ਵਾਲੇ, ਦਰਿਆਵਾਂ ਦੇ ਲੰਘਣ ਵਾਲੇ ਪਰਾਸਰ ਵਰਗਿਆਂ ਨੂੰ ਮੋਹਿਤ ਕਰ ਲਿਆ ਇਸ ਨੇ। ਗ੍ਰਹਿ ਬਨ ਬਨ ਜੋ ਹੈ, ਗ੍ਰਹਿ ਗ੍ਰਿਸ਼ਨੀਆਂ ਤਾਂ ਛੱਡਦੀ ਹੀ ਨੀ, ਤੇ ਬਣਾਂ ਚ ਰਹਿਣ ਵਾਲਾ ਸਿੰਘੀ ਰਿਖ ਸੀ, ਉਹ ਸਿੰਘੀ ਰਿਖ ਦੇ ਤਾਈ ਜੋ ਲਿਆ, ਇਉਂ ਪਾਣੀਆਂ ਦੇ ਕਿਨਾਰੇ ਰਹਿਣ ਵਾਲੇ ਇਸੇ ਪ੍ਰਕਾਰ ਜਿਵੇਂ ਰਹਿਣ ਵਾਲਾ ਪਾਣੀ ਦੇ ਕਿਨਾਰੇ ਤੇ ਜੈਵਨ ਮੁਨੀ ਸੀ ਉਸ ਦੇ ਤਾਈ ਮੋਹ ਲਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸਾਰਿਆਂ ਨੂੰ ਛੱਡਦੀ ਨੀ ਹੈ, ਸੀ ਹੈ ਫੇਰ ਪੜੋ ਹੋ ਤੋ ਕੋ। ਬਾਟ ਘਾਟ ਗ੍ਰਹਿ ਬਨ ਬਨ ਜੋ ਹੈ, ਬਾਟ ਇੰਦਰੀਆਂ ਰੂਪੀ ਰਸਤਿਆਂ ਚ ਲੱਗਿਆ ਹੋਇਆ ਨੂੰ ਨੀ ਛੱਡਦੀ। ਘਾਟ ਘਾਟਾਂ ਦੀ ਨਾ ਹੀ ਅੰਤਾ ਕਰਨ, ਘਾਟ ਵਿਚ ਵੀ ਇਹ ਚਿੰਬੜੀ ਰਹਿੰਦੀ ਸੰਸਕਾਰ ਰੂਪ ਹੋ ਕੇ, ਤੇ ਗ੍ਰਹਿ ਸਰੀਰ ਵਿਚ ਵੀ ਚਿੰਬੜੀ ਰਹਿੰਦੀ ਹੈ, ਬਣ ਬਣ ਸੰਸਾਰ ਰੂਪੀ ਬਣ ਦੇ ਵਿਚ ਵੀ ਇਹ ਛੱਡਦੀ ਨੀ ਹੈ, ਸਾਰਿਆਂ ਥਾਂ ਜੋ ਹੈ ਤਾੜਦੀ ਰਹਿੰਦੀ ਹੈ। ਮਨ ਤਨ ਲਾਗੈ ਹੋਏ ਕੈ ਮਿੱਠੀ, ਇਹ ਸਾਰਿਆਂ ਦੇ ਮਨ ਨੂੰ ਵੀ ਤਨ ਨੂੰ ਪਿਆਰੀ ਹੋ ਕੇ ਲੱਗਦੀ ਚਿੰਬੜਦੀ ਹੈ। ਗੁਰ ਪ੍ਰਸਾਦ ਮੈਂ ਖੋਤੀ ਦੀ, ਸਤਿਗੁਰਾਂ ਦੀ ਕਿਰਪਾ ਕਰਕੇ ਮੈਂ ਖੁਟਿਆਈ ਵਾਲੀ ਵੇਖੀ ਹੈ, ਮੁਖ ਬਰਾਵੇ ਅੰਤ ਠਗਾਵੇ ਵਾਲੀ ਹਾਲਤ ਹੈ ਇਸ ਦੀ। ਅਗਰਕ ਉਸਕੇ ਵੱਡੇ ਠਗਾਓ, ਅਗਰਕ ਜਿਹੜੇ ਅਗਵਾਨੀ ਹੈ ਨੇ ਇਹਦੇ ਆਗੂ ਚੱਲਣ ਵਾਲੇ, ਕਾਮ ਕਰੋ ਲੋਹ ਮੋਹ ਹੰਕਾਰ, ਇਹ ਤਾਂ ਬਾਹਲੀ ਵੱਡੀ ਠੱਗੀ ਮਾਰਦੇ ਹਨ। ਛੋਡਾ ਹੈ ਨਾ ਹੀ ਬਾਪ ਨਾ ਮਾਊ, ਨਾ ਬਾਪੂ ਨੂੰ ਛੱਡਦੇ ਆ ਨਾ ਮਾਂ ਨੂੰ ਛੱਡਦੇ ਆ, ਸਾਰਿਆਂ ਨੂੰ ਮੋਹ ਲੈਂਦੇ ਹਨ, ਬਾਪੂ ਤੇ ਮਾਂ ਦੀ ਸ਼ਰਨ ਪੈ ਕੇ ਵੀ ਛੱਡਦੇ ਨਹੀਂ ਹਨ, ਚਿੰਬੜੇ ਹੀ ਰਹਿੰਦੇ ਹਨ। ਬਾਪ ਕੌਣ ਹੈ ਮਨ, ਤੇ ਮਾਂ ਕੌਣ ਹੈ ਬੁੱਧੀ, ਬੁੱਧੀ ਤੇ ਮਨ ਨੂੰ ਮਨੀਏ ਛੱਡਦੇ। ਮੇਲੀ ਆਪਣੇ ਉਨ ਲੈ ਬਾਂਧੇ, ਇਹਨਾਂ ਦੇ ਕਾਮ ਕ੍ਰੋਧ ਹੰਕਾਰ ਆਦਿ ਕਹਿੰਦੇ ਮੇਲੀ ਹੈ ਇਸ ਅਗਵਾਨੀ ਮਾਇਆ ਦੇ, ਅਗਰ ਜਿਹੜੇ ਆਗੂ ਹੈ ਇਹਨਾਂ ਨੂੰ ਲੈ ਕੇ ਬੰਨ ਲਿਆ, ਕੈਦੀ ਕਰ ਲਿਆ ਵਿਕਾਰਾਂ ਵਿੱਚ। ਗੁਰ ਕਿਰਪਾ ਤੇ ਮੈਂ ਸਗਲੇ ਸਾਧੇ, ਸਤਿਗੁਰੂ ਨਾਨਕ ਦੇਵ ਸ੍ਰੀ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਅਸੀਂ ਇਹਨਾਂ ਸਾਰਿਆਂ ਨੂੰ ਜਿੱਤ ਲਿਆ, ਸਤਿਗੁਰੂ ਜੀ ਫਰਮਾਉਂਦੇ ਹਨ। ਅਬ ਮੂਰੇ ਮਨ ਭਇਆ ਆਨੰਦ, ਇਹ ਸਤਿਗੁਰ ਨੂੰ ਸਾਡੇ ਮਨ ਚ ਪਰਮੇਸ਼ੁਰ ਦਾ ਆਨੰਦ ਪ੍ਰਾਪਤ ਹੋਇਆ ਹੈ। ਭਉ ਚੂਕਾ ਟੂਟੇ ਸਭ ਫੰਦ, ਇਹਨਾਂ ਦਾ ਜਿਹੜਾ ਭੈ ਸੀ ਉਹ ਵੀ ਚੱਕਿਆ ਗਿਆ, ਸਾਰੇ ਫਾਹੇ ਜਿਹੜੇ ਸਨ ਜੰਮਣ ਮਰਨ ਦੇ ਉਹ ਵੀ ਸਾਰੇ ਟੁੱਟ ਗਏ। ਆਹੋ ਨਾਨਕ ਜਾ ਸਤਿਗੁਰ ਪਾਇਆ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਗੁਰੂ ਅਰਜਨ ਸਾਹਿਬ ਜਦੋਂ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਪ੍ਰਾਪਤੀ ਕੀਤੀ, ਸਗਲਾ ਮੈਂ ਸੁਖੀ ਵਸਾਇਆ, ਘਰ ਸਰੀਰ ਘਰ ਅੰਤਕਰਨ ਸਾਰਾ ਸੁਗੁਣਾਂ ਦੇ ਸਹਿਤ, ਅਸੀਂ ਸੁਖ ਦੇ ਸਹਿਤ ਸਤਸੰਤੋਖ ਦਿਆ ਧਰਮ ਆਦਿਕ
इन्हें गुणों के समेत बसा दिता है। आसा महला पांजवा आठ पहर निकट कर जाने। मेरे संत भी रहे दसो, हजूर कहते संत रहत सुनो मेरे भाई, संत भी रहनी है सुनो साडे पासों, बन तो सारे ही संत जाने हैं, पर यही जी रहनी वाला कोई करोड़ा च होगा। आठ पहर निकट कर जाने, अठे पहर परमेश्वर हर वक्त निकट वर्ती जाने, अंग संग जानना करे जेड़ा। रब का किया मीठा मन, मेरे वाहिगुरु ने जो कुछ किया है ओदे ते नफरत ना करे भी इउं क्यों परमेश्वर करता है, उन्हों मिठा प्यारा करके मनना करे। एक नाम संतन आधार, परमेश्वर के नाम का आसरा होवे संत हुंदे हन, होए रहे सब की पातशाह, नाम के आसरे हंकारी ना हो जावे, सारे दे चरणा दी धूड बनिया रहे। संत रहत सुनो मेरे भाई, ये मेरे भावो गुरसिखो महादेव आदिक प्रेमी हो भरावो, भाई गुरदास साहब आदिक भाईओ, ये संतों भगतों भी रहनी है सुनो साडे पासों। ओआ की महिमा कथन ना जाए, उन्हों प्यारियों की जिहड़ी वडियाई है महत्ता है ये कथन नहीं किसे रसना करके कीती जांदी। रहाओ वर्तन जाकै केवल नाम, रहाओ विश्राम दे के कहंदे जिन्हां संतां दा जिहड़ा वर्तावा है ना, लोकां दे वर्तों हुंदी है, किसे दी कोई वर्तों हुंदी है, किसे दी कोई वर्तारा हुंदा है, जिन्हों का केवल इको एक परमेश्वर के नाम के बरतावा रखा हुआ है। सांझ प्यारी आनंद रूप कीर्तन विश्राम, आनंद स्वरूप परमेश्वर के कीर्तन करके महाराज विश्राम पाते हैं, इष्ट करवे चित दे ताई। मित्र सत्र जाकै एक समान, कोई मित्र मोह करी जावे, कोई सत्र दुश्मनी करी जावे, जिन्हों के इको जो समान होके वरत रहे हैं, सारे च एकता रखते हैं, किसे ना मित्र ना वो नहीं करते, दुश्मन ना वैर नहीं करते, इको परमेश्वर की जोत समाई हुई समझते हैं। प्रभ अपने बिन अवर ना जाने, अपना जो प्रभु समर्थ है उस तो बगैर अवर नहीं, होर नहीं किसी के नाल सियान या रखते, जानते ही नहीं किसी नू। कोट कोट अग काटन हारा, वो करोड़ा जन्मां दे करोड़ा जेड़े पाप है उन्होंने परमेश्वर का नाम कटने वाला है, दुख दूर कर। संत महात्मा करोड़ा जन्म जो करोड़ कोट किरिया भी नहीं उसरे हुए पाप है उन्होंने कटने वाले हैं, ऐसा जीवन है उन्होंने, दुख दूर करन जी के दातारा, अते जमन मन का दुख दूर करने वाले है, जीवन मुक्ति की दात देने वाले संत महात्मा हैं। सूर वीर बचन के बली, सूर में हैं साध संगे जी, शरीर करके उन्होंने वकार पो नहीं सकते, वीर हन गए मन करके वकार नहीं पो सकते, बचना दे भी बली है, जो बचन कर दूंगे पूरा कर दे हन। कौला बपरी शांती छली, ये कौला जेड़ी माया है ना बपरी तुच्छ, पीछे लाग चली उठ कौला, वो संतां महात्मा मिथ्या जेड़ी निश्चय की है कि नाशवंत हो ही प्रतीत हुंदी है, क्यों छल रही है। ताका संग महात्मा सन वो तुरे फिरदे सन, उन्होंने पास माया शाहूकार रूप धार के आके कह लगी महाराज मैनू सेवा दसो, संत कह लगे बीबी सानू तो कोई सेवा की लोड़ नहीं, ना महाराज फिर भी सेवा दसो, कहते चंगा यह सानू सिल प्यारी है, यह सिर से चक्की फिरा करे तो बैठ के भजन करा करा, बारह साल सिरा ही चुका के तोड़ छी, एक शाहूकार जा कह दी महाराज मैनू ये तो छुड़ाओ, संतों नू कहिंदा शाहूकार महाराज कोई नौकर ला दिंदे आ, कहिंदे की कारण है कि जी ये सिरा है नरम है बीबी इन चकनी मुश्किल है, इहदे सिर दे वाल कस गए, कहिंदे सानू तो लोड़ नहीं है, सेवा मंगी सी कि चक्की फिर उस वेले सतारती, सो इस प्रकार कौला जिहड़ी बपड़ी तुच्छ कहाउंदी है ना संतों ने छल ली है। ताका संग बच है सुरदेव, उन्होंने संगत में महात्मा जी ने सुरदेव देवत्या का राजा जो इंद्र भी चाहता है, साध संग धर्म साध के संग शोभा सुरदेवा, अमोघ दर्श सफल जाकी से, संतों दर्शन अमोघ सफला है, मोघ तो खाली थां का ना हुंदा है, अमोघ ना सफले का है, सफला दर्शन है जिन्हों का,
अपे सेवा कीती अमोग अमोग दर्श सफल जाकी से सेवा कीती भी सहत ज्ञान फल दे हुंदी है ते दर्शन भी सफल है मैं खाली नहीं जांदा दर्शन कीते दा फल जरूर प्राप्त हुंदा है। बार जोर नानक करे अरदास सतगुरु साहब जी कहंदे ने ओहे मन बेनती कर दोवे हाथ जोड़ करके अंदरों मन बुद्ध जोड़ के सच्चे पातशाह गुरु साहब कहने अरदास करदे हां मोह संत है टहल दीजै गुणता ये सर्व गुणा दे पास पात्र खजाने परमेश्वर मैनू आपदे प्यारिया संतां दी अहें जिहड़ी टहल बख्श असी सेवा करके अपने आप नू करतार समझिए। आसा महला पांजवा सगल सुख जप एक है नाम सच्चे पातशाह फरमाउंदे ने हे जीव जे एक परमेश्वर दे नाम नू जपे सारे सुख तेनू प्राप्त हो सकते है। सगल धर्म हर के गुण गा जे अकाल पुरख दे गुणा नू गाउणा करिए जां गुणा दा गाम स्थान बन जाइए घर नगर बन जाइए शुभ गुणा दा ता सारे धर्म ओहदे हो गए पुन यज्ञ आदि सब ओसन कर ले। महा पवित्र साध का संग बड़ा भारी पवित्र चित्त करने वाला बकारा तो रहत करने वाला महापुरखा का साधुआ का सत्संग है। जिस भेट तो लाग है प्रभ रंग गुरमुखों के नाल मिलने करके वाहिगुरु का प्रेम लग जाता है। गुर प्रसाद ओए आनंद पावे सतगुरों की कृपालता करके ओ आनंद जो कदे नाश नहीं हुंदा हर वक्त रहने वाला पा लईदा है। जिस सिमरत मन होए प्रगाटा जिस महाराज का भजन करने करके मन च ज्ञान का अपरोह ज्ञान का प्रकाश हो जाता है। ताकी जात में तो कहन ना जावे परमेश्वर की प्राप्ति की जिहड़ी गति है मर्यादा वो कथन नहीं की जा सकती मित मर्यादा गति तरीका जरा उन्हों की गत प्राप्ति की जिहड़ी मित मर्यादा है वो कथन नहीं होंगी जरा उन्होंने अंदर गत ज्ञान है गत जिहड़ी प्राप्ति उस मित मर्यादा कथन च नहीं आउंदी। रहाओ वर्त नेम मज्जन तिस पूजा उस महापुरख ने सारे वर्त रख रहे एकादशिया के पुन्य आदिकां दे यम नेम आदिक भी कर ले मज्जन पुरबा दे इशनान भी कर ले सारिया पूजा आदिक भी करनिया वेद पुराण तिन सिमरत सुनीजा उन चारे वेद सुन ले सताई सिमरतियां सुन लिया अठारह पुराण भी उस सुन ले समझ लो। महापुनीत जाका निर्मल थां हिरदा रूपी थां बड़ा पवित्र है अंतकरण निर्विकार है जिन्हों का सत्संगत रूपी थान जिन्हों का निर्मल उज्जल है माया की मैल नहीं है जिते साध संगत जाके हर हर नाम जिन्हों के हृदय साध संगत द्वारा हरिहर परमेश्वर का नाम बस जाता है ये सारे गुण उन्होंने प्राप्त होंगे। हम प्रगट्यो सो जन सगले भवन और तो सारे लोगों में ही प्रगट हो गया सारी दुनिया पतत पुनीत ताकि पग रे उन्हें तो पापी पवित्र हो जाते चरणा की धूड़ प्राप्त करके जा तो भेट्यो हर हर राज हरी सारिया ने राजा रूप जो हर परमेश्वर है जिन्होंने प्राप्त होया मिलिया है ताकि गत मित कथन ना जाए प्यारियां दी प्राप्ति दी जिहड़ी मर्यादा है वो कथन नहीं कीती जा सकती। आठ पहर कर जोड़ ते आवो क्यों बेनतियां करिए महाराज अठे पहर हथ जोड़ के मन बुद्ध अंदरों जोड़ के आप नू ध्यांदे रहिए उन साधा का दर्शन पाव जिन्हां संतां नू तू भुलदा नहीं जिन्हां च गुण है उन्हां संतां दे शरीर करके दर्शन पाइए इत्थे पैर हाथ जोड़ के ध्यांदे रहिए कि साडे ते कृपा करो। मोहे गरीब कौ लेहो रला ए मारा मैनू गरीब नू भी आपदे प्यारियां दी संगत च रला लो। नानक आए पए शरणाए परमेश्वर असीं आपदी शरण आ के पए हां होर कोई आसरा नहीं आप तो बिना साडा। आसा महला पांजवा आठ पहर उदक इस नानी साध संगत जी श्री गुरु अर्जन देव महाराज साहब जी परिक्रमा करते हुए जिस वक्त परिक्रमा करया करते उतलियां सरोवर दियां किसे नाल बचन नहीं सी करया करते गुरमुख सिख भाई गुरदास जी भाई बुढ़ा साहब भाई मंझ भाई पुराणा ये सारे गुरमुख सिख नाल सन सतगुरु साहब जी परिक्रमा करते सजी आ रहे सी ते गुरु महाराज साहब सच्चे पातशाह जी जिस वक्त
बाबे बुद्धे साहब की देर दे पास आए इथे एक पंडित प्रियंकी रखी बैठा सी। ए प्रियंकी रख करके ठाकरां दी पूजा कर रहा सी। गुरु साहब जी कोल दी लंघ गए अते फिर जदों महाराज साहब लंघ गए परकम्या च बोलदे नहीं सी हुंदे सतगुरु सच्चे पातशाह। इन पंडित ने निंदा करनी शुरू की, वेखो भई अज ब्राह्मणा की पूजा हट गई। सारग्राम मेनू तो ब्राह्मण नू की मनना सी, इन्होंने ठाकरां दी मूर्त नू नहीं मत्था टेकिया। सुन के गुरु साहब सच्चे पातशाह सुनदे गए, फिर वापस आ गए परकम्या करके। आ कहन लगे पंडित जी की बोलदे सौ? ये कह लगा सच्चे पातशाह जी वेखो असि ब्राह्मण लोग जेड़े है ये जग दे गुरु है चौहान युगां च। हुण आप सच्चे पातशाह क्षत्रिया दी वंश नू सोढ़ वंश नू निहाल करन वास्ते प्रगट होए हो। साडी उकाई दुनिया दे अंदर पूजा ते मान घटाता है। ते कहन लगा कि ठाकरां दी मैं पूजा करदा सी, इस नू भी तुसी मत्था नहीं टेकिया। तो सुन के गुरु महाराज साफ फरमाउंदे हन सालग्राम हमारा सेवा। असी तो भाई सालग्राम की सेवा करते हैं, पर सालग्राम उस दी नहीं सेवा करते। साल में सिलाई जिहड़ा ग्राम समूह होवे। गुंडा राक्षणी जिस वक्त शिवजी दे ताई जलंधर दैंत में कहा सी कि हे शिवजी जाता आपकी पार्वती शिंगार के मेरे को भेज दे, ते नहीं तो मेरे ने जंग कर लै। उस वे शिवजी ने जंग करना शुरू किया, शिवजी जित ना सकिया। सारे देवते मदद वास्ते बुलाए जित ना सके। विष्णु जी ने उस वे आके मदद करी, फिर भी जलंधर दैंत जितया ना गया। उस वे कृष्ण विष्णु जी ने कहा कि भाई जेड़ा एदी रानी है घरवाली है एदा सत कोई तोड़ देवे तां ये जितया जाऊ। उस वेले साध संगे जी शिवजी भी डर गया सत तोड़न वालों, ब्रह्मा भी डर गया। उस वेले विष्णु ने जलंधर दैंत का रूप धार के ए बृंदा राक्षणी दे नाल जदों जाके अंग छुहाए, उस वेले उन्हूं पता लगा के छल मेरे नाल हो रहा है। कहिंदी जा पत्थर बाणा। उदों दा इह पत्थर बनया गंडका नदी दा, इह लोक पूजा करदे है। जिस सत वाली लड़की ने सराह दे के विष्णु नूं पत्थर बनाता सी, असीं उस पत्थर दी सेवा तां नहीं करदे। हुण तैनूं दसदे आं कि साडा साल ग्राम कौन है। साल नाम समूह विच, ग्राम नाम घर वा जी दा, नगर वा जिहड़ा सारियां च घर बनाया जिसदा, असीं उहनूं साल ग्राम कहिंदे आं। जां ग्राम समूह दे अंदर जिहड़ा साल श्रेष्ठताई देण वाला है, सारियां दा घर जो परमेश्वर है संसार दा, उस श्रेष्ठ परमेश्वर दा असीं पूजन करदे हां। साडा ठाकुर उहो ही है, असीं पत्थर दी मूर्त नूं गंडका नदी दे नूं जिहड़ा राक्षणी दे सराफ करके पत्थर बन गया, उहदी पूजा नहीं असीं करदे। हे महाराज असीं तां इशनान कराउंदे आं ठाकुरां नूं, ਤਾਂ ਹਜ਼ੂਰ ਫਰਮਾਉਂਦੇ ਹਨ ਬੁੱਧੋ ਚਲੋ ਆਪ ਤੋਂ ਆਸਾ ਮਹੱਲਾ ਪੰਜਵਾਂ ਆਠ ਪਹਿਰ ਉਦਕ ਇਸ਼ਨਾਨੀ। ਇਹ ਭਾਈ ਤੂੰ ਤਾਂ ਕਹਿੰਦੇ ਥੋੜਾ ਚਿਰ ਜੇ ਕੋਈ ਠੰਡ ਹੋਵੇ ਤੇ ਉਦੋਂ ਆਪ ਇਸ਼ਨਾਨ ਨਹੀਂ ਕਰਦਾ। ਠਾਕਰਾਂ ਨੂੰ ਇਸ਼ਨਾਨ ਕਰਾਉਣ ਵੇਲੇ ਹਰਿਦੁਆਰ ਬੈਠਾ ਆਦਮੀ, ਉਹਨ ਕਹਿ ਠਾਕਰਾਂ ਦਾ ਇਸ਼ਨਾਨ ਕਰਾ ਕੇ ਵੇਖੀਏ। ਠਾਕਰਾਂ ਦਾ ਇਸ਼ਨਾਨ ਕਰਾਉਣ ਲੱਗੇ ਤੇ ਹੱਥ ਵਿੱਚੋਂ ਕੰਬ ਕੇ ਠਾਕਰ ਛੁੱਟ ਗਏ। ਉਹ ਪੌੜੀ ਤੇ ਡਿੱਗ ਪਏ, ਚੱਕਣ ਲੱਗੇ ਦੀ ਬਾਂਹ ਮੋਢੇ ਤੱਕ ਭਿੱਜ ਗਈ ਤੇ ਕੰਬਦਾ ਕਹਿੰਦਾ ਤੋਏ ਇਸ਼ਨਾਨ ਮੋਏ ਇਸ਼ਨਾਨ। ਫਿਰ ਠਾਕੁਰ ਜੀ ਤੁਹਾਡਾ ਇਸ਼ਨਾਨ ਹੋ ਗਿਆ ਤਾਂ ਮੇਰਾ ਵੀ ਹੋ ਗਿਆ। ਤੋ ਇਸ ਪ੍ਰਕਾਰ ਸਾਹਿਬ ਸੰਗਤ ਜੀ ਜਿਹੜੇ ਡਰਦੇ ਹੈ ਇਸ਼ਨਾਨ ਤੋਂ, ਇਹੋ ਜਿਹਾ ਇਸ਼ਨਾਨ ਨਹੀਂ ਅਸੀਂ ਕਰਾਉਂਦੇ। ਆਠ ਪਹਿਰ ਉਦਕ ਇਸ਼ਨਾਨ ਨਹੀਂ, ਸਾਰੇ ਜਿੰਨੇ 42 ਲੱਖ ਜੀ ਜਲਵੇ ਹੋਤੇ ਬੀਸਲ ਪਹਿਲਾਂ ਕਾਇ ਕਰੋ। 42 ਲੱਖ ਵਜ੍ਹਾ ਦੀਆਂ ਜੂਨਾਂ ਪਾਣੀ ਵਿਚ ਹੈ ਤੇ ਸਾਰਿਆਂ ਜੀਆਂ ਦੇ ਅੰਦਰ ਪਰਮੇਸ਼ਰ ਦੀ ਜੋਤ ਹੈ। ਇਸ ਕਰਕੇ ਅੱਠੇ ਪਹਿਰ ਪਰਮੇਸ਼ਰ ਤਾਂ ਉਹਦੇ ਚ ਜਲ ਦਾ ਸਾਰਿਆਂ ਜੀਆਂ ਦੇ ਅੰਦਰ ਵਿਆਪਕ ਹੋਣੇ ਕਰਕੇ ਇਸ਼ਨਾਨ ਕਰ ਰਿਹਾ ਹੈ। ਸਾਧ ਹੀ ਭੋਗ ਲਗਾਏ ਸੋ ਗਿਆਨੀ। ਦੂਸਰਾ ਅੱਠ ਪਹਿਰ ਉਹਦੇ ਸੇਖ ਸਾਈ ਹੈ ਜਿਹੜਾ, ਸੇਖ ਸਾਹਿਬ ਪਰ ਸੇਵੋ ਕਰੇ ਜਦ ਤੈ ਸੇਖ ਸਾਈ ਉਚਰੇ। ਸ਼ੇਸ਼ ਨਾਗ ਦੀ ਸੇਜਾ ਬਣਾ ਕੇ ਜੋ ਅੰਤਰਜਾਮੀ ਬਰਾਜਦਾ ਹੈ ਉਹ ਸਮੁੰਦਰ ਵਿਚ ਹੀ ਬਰਾਜਦਾ ਹੈ ਨਾ, ਇਸ ਕਰਕੇ ਇੱਥੇ ਪੈਰ ਉਹ ਜਲ ਦਾ ਇਸ਼ਨਾਨ ਹੀ ਕਰਦਾ ਹੈ। ਇਸ ਕਰਕੇ ਵੱਖਰਾ ਹੁਣ ਇਸ਼ਨਾਨ ਠਾਕੁਰ ਦੀ ਮੂਰਤ ਦਾ ਕਰਾਉਣ ਦੀ ਕੀ ਲੋੜ ਹੈ। ਅਤੇ ਸਾਰਿਆਂ ਜੀਆਂ ਦੇ ਅੰਦਰ ਇੱਥੇ ਪੈਰ
ਖੁਦ ਦਾ ਇਸ਼ਨਾਨੀ ਆਪ ਹੀ ਜੀਆਂ ਚ ਹੋ ਕੇ ਕਰ ਰਿਹਾ ਹੈ ਪਰਮੇਸ਼ਰ ਇਸ਼ਨਾਨ। ਸਦਹੀ ਭੋਗ ਲਗਾਏ ਸੁਗਿਆਨੀ ਅਤੇ ਸਦਹੀ ਭੋਗ ਲਗਾਏ ਅਤੇ ਜਿਹੜੇ ਪ੍ਰੇਮੀ ਹਨਗੇ ਉਹ ਗਿਆਨਵਾਨ ਜਦੋਂ ਛਕਦੇ ਹੈ ਉਹ ਮਹਾਰਾਜ ਦਾ ਨਾਮ ਲੈ ਕੇ ਸਤਨਾਮ ਵਾਹਿਗੁਰੂ ਕਹਿ ਕੇ ਮੂੰਹ ਚ ਗਵਾਹੀ ਪਾਉਂਦੇ ਹੈ। ਇਸ ਕਰਕੇ ਪਰਮੇਸ਼ਰ ਦਾ ਨਾਮ ਲੈ ਕੇ ਜਦੋਂ ਉਚਾਰਨ ਕਰਦੇ ਹੈ ਇਹ ਭਾਈ ਸਦਾ ਹੀ ਭੋਗ ਲੱਗ ਰਿਹਾ। ਜਿੰਨੇ ਜੀ ਜੰਤ ਖਾਂਦੇ ਹੈ ਪਰਮੇਸ਼ਰ ਦਾ ਨਾਮ ਉਚਾਰਨ ਕਰਕੇ ਉਹ ਮਹਾਰਾਜ ਨੂੰ ਪਹਿਲਾਂ ਅਰਪਦੇ ਹੈ, ਇਸ ਕਰਕੇ ਭੋਗ ਲਗਾਉਂਦੇ ਹੈ। ਅਤੇ ਫਿਰ ਤੁਹਾਡਾ ਠਾਕੁਰ ਜਿਹੜਾ ਹੈ ਇਹ ਜੜ ਹੈ ਪੱਥਰ ਹੈ, ਸਾਡਾ ਤਾਂ ਸੋ ਗਿਆਨੀ ਹੈ, ਸ੍ਰੇਸ਼ਟ ਗਿਆਨਵਾਨ ਹੈ, ਸਾਰਿਆਂ ਦੇ ਘਰ ਘਰ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ, ਸਾਡਾ ਤਾਂ ਇਹੋ ਜਿਹਾ ਠਾਕੁਰ ਹੈ, ਤੁਸੀਂ ਪੱਥਰ ਨੂੰ ਠਾਕੁਰ ਮੰਨੀ ਬੈਠੇ ਹੋ। ਬਿਰਥਾ ਕਾਹੂ ਛੋਡੈ ਨਾਹੀ। ਅਤੇ ਪੰਡਿਤ ਜੀ ਜਿਹੜਾ ਤੁਹਾਡਾ ਠਾਕੁਰ ਹੈ ਜੇ ਕਦੇ ਦੰਦਾਂ ਤੇ ਮਾਰ ਦੀਏ ਦੰਦ ਭਰ ਦੇਵੇ, ਅਤੇ ਸਾਡਾ ਠਾਕੁਰ ਇਹੋ ਜਿਹਾ ਬਿਰਥਾ ਕਾਹੂ ਕਾਹੂ ਛੋਡੇ ਨਾਹੀ, ਪੀੜੀ ਨੀ ਕਿਸੇ ਦੀ ਛੱਡਦਾ, ਸਾਰਿਆਂ ਨੇ ਜੰਮਣ ਮਰਨੀਆਂ ਪੀੜਾਂ ਗਵਾ ਦਿੰਦਾ, ਇਹੋ ਜਿਹਾ ਸਾਡਾ ਠਾਕੁਰ ਹੈ ਪਰਮੇਸ਼ਵਰ। ਬਹੁਰ ਬਹੁਰ ਕਿਸ ਲੱਗ ਹੈ ਪਾਈ। ਅਤੇ ਮੁੜ ਮੁੜ ਕੇ ਉਸ ਪਰਮੇਸ਼ਵਰ ਦੇ ਚਰਨਾਂ ਕਮਲਾਂ ਚ ਲੱਗਦੇ ਹਾਂ, ਅਸੀਂ ਐਵੇਂ ਥੋੜੇ ਜੇ ਮੱਥਾ ਨੀ ਟੇਕ ਲੈਂਦੇ, ਸਦਾ ਵਾਰ ਤੇ ਵਾਰ ਵਾਰ ਮਾਰੇ ਚਰਨਾਂ ਚ ਲੱਗਦੇ ਹਾਂ। ਸਾਲ ਗ੍ਰਾਮ ਹਮਾਰਾ ਪੂਜਾ ਸੇਵਾ, ਇਸ ਪ੍ਰਕਾਰ ਦਾ ਬਈ ਸਾਲ ਸ੍ਰੇਸ਼ਟ ਗਾਈ ਜਿਹੜਾ ਗ੍ਰਾਮ ਸਮੂਹ ਚ ਦੇਣ ਵਾਲਾ ਹੈ, ਸਾਲ ਘਰ ਵਾ ਜਿਹੜਾ ਗ੍ਰਾਮ ਸਮੂਹ ਦਾ ਪਰਮੇਸ਼ਰ ਅਧਿਸ਼ਟਾਨ ਸਰੂਪ, ਸਾਡੀ ਤਾਂ ਉਸ ਦੀ ਪੂਜਾ ਹੋ ਰਹੀ ਹੈ ਸਾਡੇ ਹਿਰਦੇ ਸੰਗਤ ਵਿਚ। ਸਾਲ ਗ੍ਰਾਮ ਹਮਾਰਾ ਸੇਵਾ ਜੀ, ਸਾਲ ਗ੍ਰਾਮ ਗ੍ਰਾਮ ਸਮੂਹ ਜੀ ਦਾ ਸਾਲ ਘਰ ਹੈ, ਹਮਾਰੇ ਘਰ ਦਾ ਉਸ ਪਰਮੇਸ਼ਰ ਦੀ ਸੇਵਾ ਭਗਤੀ ਹੈ। ਪੂਜਾ ਅਰਚਾ ਬੰਦਨ ਦੇਵਾ, ਅਸੀਂ ਜਿਹੜਾ ਵੰਦਨਾ ਕਰਨੀ ਹੈ ਦੇਵ ਪਰਮੇਸ਼ਰ ਨੂੰ, ਸਾਡੀ ਇਹੋ ਹੀ ਪੂਜਾ ਫੁੱਲ ਚੜਾਉਣੇ ਹੈ, ਇਹੋ ਅਰਚਾ ਚੰਨਣ ਦਾ ਛਿੜਕਣਾ ਹੈ, ਜਿਹੜਾ ਪਰਮੇਸ਼ਰ ਨੂੰ ਨਮਸਕਾਰ ਕਰਨੀ ਹੱਥ ਜੋੜ ਕੇ, ਇਹੋ ਹੀ ਭਾਈ ਸਾਰੀ ਪੂਜਾ ਕਰਨੇ ਹੈ, ਇਹੋ ਹੀ ਅਰਚਾ ਚੰਨਣ ਆਦਿਕਾਂ ਦਾ ਛਿੜਕਣਾ ਕਰਦੇ ਹਾਂ। ਅੱਛਾ ਪੂਜਾ ਅਰਚਾ ਆਪਣੇ ਆਪ ਤਨ ਮਨ ਅਰਪੋ ਪੂਜ ਚੜਾਵੋ, ਮਨ ਤਨ ਦਾ ਜਿਹੜਾ ਅਰਪਣਾ ਇਹ ਪੂਜਾ ਕਰਦੇ ਹੈ, ਅਰਚਾ ਚੰਨਣ ਦਾ ਛਿੜਕਣਾ ਪ੍ਰੇਮ ਰੂਪੀ ਚੰਨਣ ਨੂੰ ਛਿੜਕਣਾ ਕਰਦੇ ਹੈ, ਤੇ ਨਮਸਕਾਰ ਕਰਦੇ ਦੇਵ ਪਰਮੇਸ਼ਰ ਨੂੰ। ਰਹਾਉ ਘੰਟਾ ਜਾ ਕਾ ਸੁਣੀਏ ਚਹੋ ਕੌਣ, ਅਸੀਂ ਤਾਂ ਮਹਾਰਾਜ ਠਾਕੁਰਾਂ ਨੂੰ ਭੋਗ ਲਗਾਉਣ ਵਾਲੇ ਘੰਟਾ ਵਜਾਉਂਦੇ ਹਾਂ, ਮਹਾਰਾਜ ਸਾਹਿਬ ਜੀ ਕਹਿੰਦੇ ਉਹ ਪਰਮੇਸ਼ਰ ਦਾ ਐਸਾ ਘੰਟਾ ਹੈ। ਆਪਣੇ ਪੰਡਿਤ ਜੀ ਸੁਣੋ, ਘੰਟਾ ਜਾ ਕਾ ਸੁਣੀਏ ਚਹੋ ਕੌਣ, ਉਸ ਪਰਮੇਸ਼ਰ ਦਾ ਹੁਕਮ ਰੂਪੀ ਘੰਟਾ ਚਾਹਾਂ ਕੁੰਟਾਂ ਸੁਣੀ ਦਾ, ਜਦੋਂ ਹੁਕਮ ਆਉਂਦਾ ਅੱਜ ਫਲਾਨਾ ਚੜਾਈ ਕਰ ਗਿਆ, ਇਹੋ ਜਿਹਾ ਹੁਕਮ ਰੂਪੀ ਜੀ ਦੇ ਘੰਟੇ ਨੂੰ ਕੋਈ ਮੋੜ ਨਹੀਂ ਸਕਦਾ, ਹੁਕਮ ਰੂਪੀ ਘੰਟਾ ਜਿਹੜਾ ਚਾਹਾਂ ਕੁੰਟਾਂ ਸੁਣਿਆ ਜਾਂਦਾ ਹੈ ਉੱਤਰ ਦੱਖਣ ਪੂਰਵ ਪੱਛਮ ਚ। ਆਸਨ ਜਾ ਕਾ ਸਦਾ ਬੈਕੁੰਠ, ਆਸਨ ਜਿਹਦਾ ਸਦਾ ਬਕੁੰਠ ਵਿਚ ਹੈ, ਬੈਕੁੰਠ ਨਾ ਦੁਆਇਤ ਰੁਕੁੰਦਾ, ਬੈਕੁੰਠ ਬੈਕੁੰਠਤ ਦੁਆਇਤ ਜਿੱਥੇ ਰੁਕ ਜਾਵੇ, ਅਕੁੰਠ ਹੋ ਜਾਵੇ ਕਿਤੇ ਜਿਹੜਾ ਦੁਆਇਤ ਰਹਿਤ, ਕਿਉਂ ਆਸਣ ਜਿੱਥੇ ਦੁਆਇਤ ਦਾ ਰੁਕਣਾ ਹੈ ਐਸਾ ਆਸਣ ਹੈ ਸਾਧ ਸੰਗਤ ਰੂਪੀ ਬਕੁੰਠ ਵਿਚ, ਜਿਸ ਪਰਮੇਸ਼ਰ ਦਾ ਸਦਾ ਆਸਣ ਹੈ ਸਥਿਤ ਹੈ। ਜਾ ਕਾ ਚਵਰ ਸਭ ਉੱਪਰ ਝੂਲੈ, ਜਿਸਦਾ ਪ੍ਰਤਾਪ ਰੂਪੀ ਚੌਰ ਸਾਰਿਆਂ ਦੇ ਉੱਪਰ ਝੁੱਲ ਰਿਹਾ ਹੈ। ਤਾ ਕਾ ਧੂਪ ਸਦਾ ਪ੍ਰਫੁੱਲੈ, ਉਸ ਪਰਮੇਸ਼ਰ ਦਾ ਜਸ ਰੂਪੀ ਧੂਪ ਸਦਾ ਪ੍ਰਫੁੱਲਿਤ ਹੋ ਰਿਹਾ ਖਿੜ ਰਿਹਾ ਹੈ। ਘੱਟ ਘੱਟ ਸੰਪਟ ਹੈ ਰੇ ਜਾ ਕਾ, ਸਾਰੇ ਜਿੰਨੇ ਵੀਖੇ ਜਿੱਥੇ ਬਿਰਸ਼ ਪ੍ਰਫੁੱਲਿਤ ਹੋ ਰਹੇ ਹੈ, ਇਹ ਉਹਨੂੰ ਪਰ ਵਿਸ਼ੇਸ਼ ਕਰਕੇ ਫੁੱਲ ਚੜ ਰਹੇ ਹਨ। ਘੱਟ ਘੱਟ ਸੰਪਟ ਹੈ ਰੇ ਜਾ ਕਾ, ਕਹਿੰਦੇ ਅਸੀਂ ਠਾਕੁਰਾਂ ਦੀ ਪੂਜਾ ਕਰਕੇ ਤੇ ਜੀ ਦੱਬੇ ਜਿਹੜਾ ਖੁੱਲਣੇ ਆ ਠਾਕੁਰ ਨੂੰ, ਮਹਾਰਾਜ ਕਹਿੰਦੇ ਘੱਟ ਘੱਟ ਅੰਤਾ ਕਰਨ ਜਿਹੜੇ ਹੈ ਨਾ ਸਾਰਿਆਂ ਦੇ ਚਾਰ ਚਾਰ ਖਾਣੀਆਂ ਦੇ, ਇਹ ਘੱਟ ਘੱਟ ਸੰਪਟ ਡੱਬਾ ਹੈ ਪਰਤਕ ਚੇਤਨ ਦਾ, ਜਿਸ ਪਰਮੇਸ਼ਰ ਦਾ ਸਾਰਿਆਂ ਚ ਪਰਤਕ ਚੇਤਨ ਪਰਤੇ ਪਰਤੇ ਪ੍ਰਕਾਸ਼ਨ ਵਾਲਾ ਚੇਤਨ, ਸਾਰਿਆਂ ਦੇ ਅੰਤਾ ਕਰਨ ਰੂਪੀ ਡੱਬੇ ਚੇਤਨ ਦਾ ਇਹ ਡੱਬਾ ਹੈ, ਘੱਟ ਘੱਟ ਚਾਰ ਖਾਣੀਆਂ ਦਾ, ਜਿਹੜੇ ਚਾਰ ਖਾਣੀਆਂ ਦੇ ਘੱਟ ਹੈ, ਇਹ ਜਿਸ ਠਾਕੁਰ ਦਾ ਡੱਬਾ ਹੈ ਰਹਿਸ਼ ਕਰਨ ਵਾਲਾ। ਅਭਗ ਸਭਾ ਸੰਗ ਹੈ ਸਾਰਾ, ਅਤੇ ਸਾਡੇ ਤਾਂ ਮਹਾਰਾਜ ਆਨੰਦ ਸੁਨੰਦ ਆਦਿਕ ਵਿਸ਼ਨੂੰ ਜੀ ਦੇ ਜਿਹੜੇ ਪਾਰਖਜ ਹੈ ਉਹਨਾਂ ਦੀ ਸਭਾ ਲੱਗੀ ਹੁੰਦੀ ਹੈ। ਮਹਾਰਾਜ ਸਾਹਿਬ ਕਹਿੰਦੇ ਆਨੰਦ ਸੁਨੰਦ ਭਾਈ ਸਾਡੇ ਇਹੋ ਹੀ ਹੈ, ਅਭਗ ਵਿਘਨ ਤੋਂ ਰਹਿਤ ਨਾਸ ਤੋਂ ਰਹਿਤ, ਜਿਹੜੀ ਸੰਤਾਂ ਦੀ ਸਭਾ ਹੈ
ਇਹ ਵਿਘਨ ਤੋਂ ਰਹਿਤ ਸਭਾ ਮਹਾਰਾਜ ਦੀ ਲੱਗੀ ਹੋਈ ਹੈ ਭਗਵਾਨ ਜੀ। ਆਰਤੀ ਕੀਰਤਨ ਸਦਾ ਆਨੰਦ। ਅਸੀਂ ਤਾਂ ਮਹਾਰਾਜ ਥਾਲ ਨੂੰ ਚੱਕ ਚੱਕ ਕੇ ਆਰਤੀ ਕਰਦੇ ਹੁੰਦੇ ਹਾਂ। ਮਹਾਰਾਜ ਕਹਿੰਦੇ ਭਾਈ ਸਾਡੀ ਆਰਤੀ ਤਾਂ ਇਹ ਹੈ ਜਿਹੜਾ ਕੀਰਤਨ ਕਰਨਾ, ਵਾਹਿਗੁਰੂ ਦਾ ਜਿਹੜਾ ਕੀਰਤਨ ਕਰਨਾ, ਸਾਡੀ ਆਰਤੀ ਭਾਈ ਇਹੋ ਹੈ। ਆਰਤੀ ਕਰਕੇ ਮਹਾਰਾਜ ਕੁਝ ਮੰਗੀਦਾ ਹੈ। ਇਧਰ ਮਹਾਰਾਜ ਕਹਿੰਦੇ ਸਦਾ ਆਨੰਦ ਦੀ ਪ੍ਰਾਪਤੀ ਪਰਮੇਸ਼ਰ ਦੇ ਜਸ ਕਰਨੇ ਕਈ ਕੀਰਤਨ ਕਰਕੇ ਹੁੰਦੀ ਹੈ ਜਿਹੜੀ, ਇਹੋ ਹੀ ਮੰਗੀਦਾ ਹੈ ਉਸਦੇ ਪਾਸੋਂ ਤੇ ਸਦਾ ਆਨੰਦ ਚ ਖਿੜੇ ਰਹੀਏ। ਮਹਿਮਾ ਸੁੰਦਰ ਸਦਾ ਬੇਅੰਤ। ਫਿਰ ਮਹਿਮਾ ਅਸੀਂ ਕਰਦੇ ਨੇ ਉਸ ਪਰਮੇਸ਼ਰ ਦੀ। ਮਹਾਰਾਜ ਕਹਿੰਦੇ ਜਿਹੜਾ ਸਦਾ ਬੇਅੰਤ ਕਹਿਣਾ ਹੈ, ਇਹੋ ਸਾਰਿਆਂ ਤੋਂ ਸੋਹਣੀ ਮਹਿਮਾ ਹੈ। ਬੇਅੰਤ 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 ਕੋ ਕਰੰਤ ਪਾਠ ਵੇਖੀਏ, ਸੁੰਦਰ ਸਬਦੇ ਤੋਂ ਆਨੰਦ ਸਰੂਪ ਹੈ ਜੋ ਉਹਦੀ, ਇਹੋ ਮਹਿਮਾ ਸਦਾ ਬੇਅੰਤ ਬੇਅੰਤ ਕਹਿਣਾ। ਜਿਸੇ ਪ੍ਰਾਪਤ ਤਿਸ ਹੀ ਲਹਿਣਾ। ਇਹ ਭਾਈ ਜਿਨ੍ਹਾਂ ਨੂੰ ਗੁਰਾਂ ਦੁਆਰਾ ਪ੍ਰਾਪਤ ਹੋਇਆ, ਲਹਿਣਾ ਨਾ ਮੱਥੇ ਦੇ ਭਾਗ ਹੈ ਜਿਸ ਦੇ, ਉਹਨਾਂ ਨੂੰ ਇਹ ਠਾਕੁਰ ਪ੍ਰਾਪਤ ਹੋਇਆ ਹੈ ਪਰਮੇਸ਼ੁਰ, ਉਹਨਾਂ ਨੇ ਲੈਣਾ ਕੀਤਾ ਉਸਦੇ ਆਨੰਦ ਨੂੰ। ਸੰਤ ਚਰਨ ਉਹ ਆਇਓ ਸਰਨ। ਭਾਈ ਸੰਤਾਂ ਦੇ ਸਰੀਰ ਕਰਕੇ ਸ਼ਰਨ ਚ ਆਇਆ, ਚਰਨਾਂ ਦੀ ਓੜ ਲਈ ਹੈ ਸੰਤਾਂ ਗੁਰਾਂ ਦੀ ਜਿਨ੍ਹਾਂ ਨੇ। ਹਾਸ ਚੜਿਓ ਹਰ ਸਾਲ ਗ੍ਰਾਮ। ਇਹ ਹਰੀ ਰੂਪ ਜੋ ਸਾਲ ਸ੍ਰੇਸ਼ਟ ਗ੍ਰਾਮ ਸਮੂਹ ਦੇ ਅੰਦਰ, ਸਾਲ ਘਰ ਵਾ ਜੋ ਗ੍ਰਾਮ ਸਮੂਹ ਦਾ ਘਰ ਵਾ ਜੋ ਪਰਮੇਸ਼ੁਰ, ਉਹਨਾਂ ਦੇ ਮਨ ਉੱਤੇ ਹੱਥ ਚੜਿਓ ਸਖਿਆਤ ਹੋਇਆ, ਉਹਨਾਂ ਨੂੰ ਪ੍ਰਤੱਖ ਹੋਇਆ ਹੈ, ਗੁਰਕਾਢ ਤਲੀ ਦਿਖਲਾਇਆ। ਕਹੋ ਨਾਨਕ ਗੁਰ ਕੀ ਨੋਦਾਨ। ਸਤਿਗੁਰੂ ਜੀ ਕਹਿੰਦੇ ਸੀ ਤਾਂ ਇਹੀ ਜੀ ਠਾਕੁਰ ਦੀ ਸੇਵਾ ਕਰਦੇ ਹਾਂ ਭਾਈ। ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਜੀ ਨੇ ਸਾਨੂੰ ਇਹ ਦਾਨ ਹੀ ਦੇ ਦਿੱਤਾ ਹੈ, ਬਖਸ਼ਿਸ਼ ਕੀਤੀ ਹੈ, ਐਵੇਂ ਨੀ ਕਿਤੋਂ ਵੀ ਇਹ ਪ੍ਰਾਪਤ ਹੋਣ ਵਾਲੀ ਵਸਤੂ। ਆਸਾ ਮਹੱਲਾ ਪੰਜਵਾ ਪੰਜ ਪਦਾ ਜੇ ਪਿੰਡ ਲੂਟੀ ਪਨਿਹਾਰੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਸ੍ਰੀ ਗੋਇੰਦਵਾਲ ਸਾਹਿਬ ਗਏ ਹੈ ਗੁਰਪੁਰਬ ਮਨਾਉਣ ਵਾਸਤੇ, ਉੱਥੇ ਮਹਾਂਦੇਵ ਜੀ ਵੀ ਸਤਿਗੁਰਾਂ ਦੇ ਭਾਈ ਨਾਲ ਗਏ ਸਨ। ਇਹਨਾਂ ਨੇ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੇਰੀਆਂ ਭੁੱਲਾਂ, ਪਿਰਥੀਏ ਦੇ ਨਾਲ ਮਿਲ ਕੇ ਮੈਂ ਜੋ ਉਹਦੀ ਸੰਗਤ ਕਰਕੇ ਕੁਸੰਗ ਚ ਫਸਿਆ ਰਿਹਾ, ਉਹ ਭੁੱਲਾਂ ਨਾ ਚੇਤੇ ਕਰਿਓ, ਮੈਨੂੰ ਮਾਫ਼ ਕਰੋ। ਸਤਿਗੁਰੂ ਜੀ ਨੇ ਕਿਹਾ ਭਾਈ ਮਹਾਂਦੇਵ ਜੀ ਤੁਹਾਡੇ ਸਰੀਰ ਦਾ ਅੰਤ ਦਾ ਸਮਾਂ ਹੈ ਹੁਣ, 84 ਪਾਠ ਸ੍ਰੀ ਜਪਜੀ ਸਾਹਿਬ ਦੇ 84 ਵਾਰੀ ਇਸ਼ਨਾਨ ਕਰਕੇ ਬੌਲੀ ਸਾਹਿਬ ਚ ਕਰ ਲੋ। ਇਹ ਗੁਰਬਲਾਸ ਜ਼ਿਕਰ ਆਉਂਦਾ ਹੈ, ਸਤਿਗੁਰੂ ਅਰਜਨ ਦੇਵ ਜੀ ਦੀ ਆਗਿਆ ਮੰਨ ਕਰਕੇ ਭਾਈ ਮਹਾਂਦੇਵ ਜੀ ਨੇ 84 ਵਾਰੀ ਬੌਲੀ ਸਾਹਿਬ ਚ ਇਸ਼ਨਾਨ ਕੀਤਾ, 84 ਪਾਠ ਜਪ ਸਾਹਿਬ ਦੇ ਕੀਤੇ। ਮਹਾਰਾਜ ਕਿਹਾ ਹੁਣ 84 ਲੱਖ ਜੂਨ ਚ ਨਹੀਂ ਪਾਓਗੇ, ਮੁਕਤ ਹੋ ਜਾਓਗੇ। ਇਹ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਬਚਨ ਕੀਤੇ, ਫਿਰ ਮਹਾਂਦੇਵ ਜੀ ਨੇ ਕਿਹਾ ਮਹਾਰਾਜ ਪ੍ਰਲੋਕ ਦਾ ਮੈਨੂੰ ਭੈ ਹੈ। ਮਹਾਰਾਜ ਕਹਿੰਦੇ ਹੇ ਗੁਰਸਿੱਖ ਤੈਨੂੰ ਪ੍ਰਲੋਕ ਦਾ ਕੋਈ ਡਰ ਨਹੀਂ ਹੋਵੇਗਾ। ਇਹ ਸ਼ਬਦ ਉਚਾਰਨ ਕੀਤਾ ਮਹਾਰਾਜ ਜੀ ਨੇ ਉਸ ਵਕਤ। ਇਹ ਪਿੰਡ ਪੰਜਾਂ ਪੰਜਾਂ ਪੌੜੀਆਂ ਵਾਲਾ ਸ਼ਬਦ ਹੈ ਇਹ। ਜੇ ਪਿੰਡ ਲੂਟੀ ਪਨਿਹਾਰੀ। ਭਾਈ ਜਿਸ ਪਿੰਡ ਵਿੱਚ ਸਕਾਮ ਕਰਵਾ ਰੂਪੀ ਪਾਣੀ ਭਰਨ ਵਾਲੀਆਂ ਦੇਹਾਂ ਜਿੰਦਾਂ ਲੁਕੀਆਂ ਹਨ, ਜੋ ਸਕਾਮ ਕਰਮ ਕਰਦੇ ਜੀਵ, ਉਹ ਕੋਈ ਪਾਣੀ ਦੇ ਬਹਾਨੇ, ਕੋਈ ਧੁੱਪ ਦੇ ਬਹਾਨੇ, ਕੋਈ ਭੁੱਖ ਦੇ ਬਹਾਨੇ ਕਹਿੰਦੇ ਵੀ ਫਲਾਨਾ ਜਿਹੜਾ ਧਰਮ ਕੀਤਾ ਨਾ ਉਹ ਦੇ ਤਾਂ ਤੈਨੂੰ ਪਾਣੀ ਦੇਵਾਂਗੇ, ਫਲਾਨਾ ਜਿਹੜਾ ਕੰਮ ਕੀਤਾ ਉਹਦਾ ਫਲ ਸਾਨੂੰ ਦੇ ਤਾਂ ਤੈਨੂੰ ਇੱਥੇ ਛਾਂ ਕਰਾਂਗੇ। ਉਹ ਸਕਾਮ ਕਰਮਾਂ ਰੂਪੀ ਪਾਣੀ ਨੂੰ ਭਰਨ ਵਾਲੀਆਂ ਜਿੰਦਾਂ ਜਿਸ ਕਹਿੰਦੇ ਜਮ ਮਾਰਗ ਦੀ ਲੁੱਟੀਆਂ ਜਾਂਦੀਆਂ, ਕਰਮ ਧਰਮ ਪਖੰਡ ਜੋ ਦਿਸ਼ਾ ਤੁਨ ਜਮ ਜਗਾਤੀ ਲੁੱਟ ਹੈ, ਉਹ ਸਾਰੇ ਲੁੱਟੇ ਜਾਂਦੇ ਹੈ ਜਿਨ੍ਹਾਂ ਦੇ। ਸੋ ਮਾਰਗ ਸੰਤਨ ਦੂਰਾਰੀ। ਸੰਤਾਂ ਭਗਤਾਂ ਨੂੰ ਮਹਾਂਦੇਵ ਜੀ ਉਹ ਰਸਤਾ ਨਹੀਂ ਪ੍ਰਾਪਤ ਹੋਵੇਗਾ, ਸੰਤਾਂ ਭਗਤਾਂ ਵਾਸਤੇ ਰਸਤਾ ਉਹ ਦੂਰ ਹੋ ਗਿਆ ਹੈ, ਉਸ ਰਸਤੇ ਵਿੱਚ ਨਹੀਂ ਗੁਰਮੁਖਾਂ ਨੂੰ ਜਾਣਾ ਪਵੇਗਾ, ਸੱਚਖੰਡ ਜਾਣਗੇ ਸਿੱਧੇ। ਸਤਿਗੁਰ ਪੂਰਾ ਸਾਚ ਕਹੇ ਤਾਂ ਸਤਿਗੁਰੂ ਰਾਮਦਾਸ ਸਾਹਿਬ ਪੂਰਿਆਂ ਨੇ ਸੱਚਾ ਉਪਦੇਸ਼ ਕਿਹਾ ਹੈ ਸਾਡੇ ਤਾਈ। ਨਾਮ ਤੇਰੇ ਕੀ ਮੁਕਤੇ ਬੀਥੀ। ਜਿਹੜੇ ਮਹਾਰਾਜ ਤੇਰੇ ਨਾਮ ਨੂੰ ਜਪਣ ਵਾਲੇ ਹੈ ਉਹ ਮੁਕਤੇ ਬੀਥੀ, ਉਹਨਾਂ ਨੂੰ ਤੇਰੇ ਨਾਮ ਵਾਲਿਆਂ ਨੂੰ ਮੁਕਤੇ ਬੀਥੀ, ਉਹ ਇਹ ਦੁਨੀਆਂ ਦੀ ਜਿਹੜੀ ਅਜੇ ਬੀਥੀ ਗਲੀ ਹੈ ਜਿਹੜੀ ਜਮਾਂ ਦੇ ਮਾਰਗ ਦੀ, ਇਹਦੇ ਵੱਲੋਂ ਮੁਕਤ ਹੋ ਗਏ ਹੈ। ਨਾਮ ਰੂਪੀ ਤੇਰੇ ਸੱਚੇ ਪਾਤਸ਼ਾਹ ਨਾਮ ਰੂਪੀ ਮੁਕਤੀ ਦੀ ਗਲੀ ਚ ਲੰਘਦੇ ਆ, ਉਹ ਨਾਮ ਕਰਕੇ ਤੇਰੇ ਪਿਆਰੇ ਮੁਕਤੀ ਮੁਕਤ ਰੂਪੇ ਰਸਤੇ ਚ ਪ੍ਰਾਪਤ ਹੁੰਦੇ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਦੰਡ ਨਹੀਂ ਹੈ,
जिस बाबत कहा है कि लेखा लीजिए तिल जो पीड़ी, इस प्रकार घंटे धार गलिए पीड़ी, जेड़े नाम जपन वाले तेरे उन्होंने मुक्त रूपी रस्ते की प्राप्ति हुई है। दुनिया दी दुखियां गलियां चो जूना चो नाम जुड़ वाले तेरे मुक्ते हैं। जम का मार्ग दूर रह, जेड़ा जमा का मार्ग दूर रह गया उस रास्ते नहीं पेंदे, नाम जपन वाले मुक्त पुरख गए। रहाओ जह लाल जागाती घाट, जिथे बह करनी वे घाट उत्ते जगाती है, जेड़े जमदूत है बड़ा लालच कर रहे है कि फलाना जेड़ा तैं जम किया होया दान किया हो दे तां तेनू अगहां ले चलांगे, क्यों लालच करके मसूलिए जिवें लुट लेंदे है। इस प्रकार लालच करके बह करनी नदी दे घाट ते ये जिया दे सकाम कर्म सारे खो लेंदे हन। दूर रही ओ जानते बात, जो ना रह जे जाने उस रास्ते जम मार्ग च नहीं जांदे, ओ दूर रहेगी जना तो बाट रस्ता, जमा दे मार्ग तो छुट गए हम। यह आवते बहुत घन साथ, जिथे भाई बहुत सारे घने जीव जेड़े साथां दे साथ काफलियां दे काफले पूरां दे पूर आवते चौला वांगू जिवें चौल वाले जांदे हन, ऐ नरका दे कड़ाहां च पा के उबाले जांदे है, दुखी कीते जांदे है, बहुत सारे जांदे हन नरक च पाप करन वाले। पार ब्रह्म के संगी साथ, संतां महात्मां नूं जवां दे दुख च नहीं पैणा पैंदे, नरकां दे दुख नहीं भोगने पैंदे, वाहिगुरू दे संगी हुंदे आ संत तां ओ कानू जवां दे मार्ग जांदे हन मुक्त हो जांदे हन। चित्र गुप्त सब लिखते लेखा, ए भाई जिहड़े चित्रकारी करन वाले गुप्त अंदरों चित्र गुप्त लिखिया हन, सारिया जिया का हिसाब किताब लिखते अंदर चित्र के अंदर गुप्त चित्रकारी करने वाले जो जो कर्म किए हैं, बालक अवस्था तो ला के निगाह मार के वेखो सारे करतूतों चेते आ जाने चंगिया भी मंदिया, ये चित्र गुप्ता की लिखाई है, ये चित्र गुप्त सारे लेखा लिख रहे हैं। जो भगत जना को दृष्ट ना पेख, जेड़े महाराज भगत जन निगाह भर के नहीं झाक सकते, उन्होंने वाल तक नहीं सकते कौड़ी निगाह दे नाल। नानक जिस सतगुर पूरा, महाराज साहब कहिंदे जिन्हां नूं भाई महादेव जी पूर्व सतगुरु रामदास सच्चे पातशाह प्राप्त हो गए, वाजे ताक अनहद तूरा, उन्होंने तो भाई हद तो रहते करस तूर संघिया वाले तूर सीधरी सतनाम वाहिगुरू दे, उन्हां दे बाजे बजे आए जस दे, ਉਹ ਨਹੀਂ ਕਾਲ ਦੇ ਵਸ ਪੈਂਦੇ ਜਮਾਂ ਦੇ ਵਸ ਨਹੀਂ ਪੈਂਦੇ ਉਹ ਮੁਕਤ ਹੋ ਜਾਂਦੇ ਹਨ। ਇਹ ਬਚਨ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤਾ, ਮਹਾਂਦੇਵ ਜੀ ਸਤਿਗੁਰਾਂ ਦੇ ਚਰਨਾਂ ਤੇ ਸੀਸ ਰੱਖ ਕੇ ਜੋਤੀ ਜੋਤ ਸਮਾ ਗਏ ਸਨ। ਆਸਾ ਮਹੱਲਾ ਪੰਜਵਾ, ਦੁਪਦਾ ਇੱਕ ਸਾਧੂ ਸੰਗ ਸਿਖਾਇਓ ਨਾਮ, ਸਤਿਗੁਰੂ ਜੀ ਕਹਿੰਦੇ ਮਹਾਤਮਾ ਦੀ ਸੰਗਤ ਕਰਕੇ ਸੱਚੇ ਪਾਤਸ਼ਾਹ ਨੇ ਆਪਦੇ ਨਾਮ ਨੂੰ ਸਿਖਾਉਣਾ ਕੀਤਾ ਹੈ कि हर वक्त परमेश्वर के नाम नु जपना करो, सर्व मनोरथ पूर्ण काम, इस करके सारे मन के संकल्प पूरे हो गए है, ते सारे संकल्प भी पूरे हो गए, सारे काम भी पूरे करते महाराज जिवें कबीर का जग से पूर्ण किया, नामदेव की छपरी बनी कामना भी पूरी हो गई, सब संकल्प भी पूरे काम भी किए, संकल्प भी मन दे पूरे करते, बुझ गई तृष्णा हर जस है अगाने, तृष्णा सी दसम कसम दी ए भी बुझ गई है, हरी दे जस कीर्तन च तृप्त हो गया हुण कोई भुख नहीं रही, जप जप जीवा सारंग पाने, सारंग नावे तनख धारी परमेश्वर दे नाम नूं, सारंग बंबीहा जिवें पानी स्वांती बूंद नूं जप जप के जिउंदा है, ऐ श्रेष्ठ भाई अंगा दे विच देण वाले परमेश्वर नूं जप जप के जिउने हां। करन करावन सरन परिया, जो सारिया कारजां दे करन वाला कराउण वाला है उस परमेश्वर दी शरण पिया है साडा मन, गुर प्रसाद सहज घर पाया, सतगुरां दी कृपा करके सहज स्वरूप रूपी घर पा लिया है, मिटिया अंधेरा चंद चढ़िया, अज्ञान दा अंधेरा मिट गया है, ब्रह्म ज्ञान रूपी चंद्रमा चढ़ गया है। रहा लाल जवेहर भरे भंडार, भाई गुरबाणी के लाल प्रेम रूपी ज्वार आदि ज्ञान स्वरूप इन्हां गुणों के गुरबाणी के भंडारे भरे हुए हैं, ओट ना आवे जप निरंकार, निरंकार नूं जपदे उन्हां नूं लाल प्रेम ज्ञान ये हिरदे रूपी भंडारे भरे हुए है,
ਤੋੜ ਘਾਟਾ ਨਹੀਂ ਆਉਂਦਾ ਪਰਮੇਸ਼ਰ ਦੇ ਜਾਪ ਕਰਨ ਵਾਲਿਆਂ ਨੂੰ। ਅੰਮ੍ਰਿਤ ਸ਼ਬਦ ਪੀਵੈ ਜਨ ਕੋ, ਇਹ ਸਾਰੀ ਅਮਰ ਕਰਨ ਵਾਲਾ ਗੁਰੂ ਕਾ ਸ਼ਬਦ ਹੈ। ਕੋਈ ਕੋਈ ਜਨ ਹੈ ਜਿਹੜਾ ਇਸ ਨੂੰ ਪੀਂਦਾ ਅੰਮ੍ਰਿਤ ਨਾਮ ਨੂੰ। ਨਾਨਕ ਤਾਂ ਕੀ ਪਰਮ ਗਤ ਹੋ, ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੀ ਮੁਕਤ ਹੋ ਜਾਂਦੀ ਹੈ।